जस टीवी देख रहे हो तुसीं, मैं के पी सिंह टू द पॉइंट में तुहाडा सब दा स्वागत करता हां। किसान अंदोलन ते असीं लगातार चर्चा करते आ रहे हैं ते अज भी चर्चा दा विशा किसान अंदोलन जुड़िया होया, पर इस किसान अंदोलन दे नाल चर्चा दा विशा अज ये हैगा कि अंदोलन लगातार जारी है, केंद्र सरकार वल्लों जिहड़ियां कोशिशां कीतियां जा रहियां वो वक्री गल है, ते जिस तरीके नाल सूबा सरकार अपने पद्धर ते कोशिशां कर रहियां ने उस सब दे विचाले, चाहे पंजाब होवे चाहे हरियाणा होवे, किसान डटे हुए आ, पक्के मोर्चे लगा दित्ते गए आ, ते सरकारां इत्थे अपील कर रहियां कि ट्रैक खाली करने पैने हैं क्योंकि पंजाब दे विच कोले दा संकट है, होर संकट भी उन्होंने गिनाए हैगे, पर सब दे नाल इह जिहड़ा असर है वो जम्मू कश्मीर तक भी हो रहा, उत्थे भी तेल नहीं पहुँच पा रहा, होर बहुत सारे सवाल हैगे, पर कुल मिला के सवाल यह हैगा पंजाब की होंद दे अगे यह सवाल कितना वड्डा हैगा। साडा सवाल एक ही होगा, किसान अंदोलन अगे की सवाल एक ही चर्चा के रखा जाएगा, वड्डा सवाल यह रखा जाएगा कि खेती कानूनों के मुद्दे से किसानों नाल सरकारां दी गलबात ट्रैक ते किवें चढ़ेगी, इस सवाल ते असीं चर्चा करांगे। दो पैनल साडे नाल मौजूद है कि उन्होंने तुहाडा तारुफ करा रहे हैं, राजीव वतारा स्वराज इंडिया के हरियाणा के इंचार्ज है, तो इन्होंने पक्का मोर्चा उत्थे लगा दिता है, तो सरकार नूं हुण किन्नी इन्हां दी आवाज़ पहुँचती पी है, सवाल यह हैगा तो पंजाब के किसान इन्हां दे नाल किन्ने खड़े है, क्योंकि पंजाब के किसानों ने हरियाणा के जिस तरीके नाल पुलिस बल का प्रयोग होया उस दे विरोध विच पंजाब के किसान जथेबंदियां ने दो घंटे का बंद भी सद्या, वो सफल रहा बंद। राजीव वतारा जी बहुत स्वागत है सर थोड़ा। डॉक्टर प्याला गर्ग एक्टिविस्ट ने इस किसान अंदोलन चंगी तरह देखते पे आ, परखते पे आ, सब दे विचाले सरकारां किस तरह की भूमिका निभा रही ने उस ते सवाल है जिहड़े वो लगातार उठते पे आ। डॉक्टर प्याला गर्ग हर ये गल कह रहे हैं, इन्हां दे साथी गल कह रहे हैं कि जल्द तो जल्द इन्हां दी गलबात होनी चाहिए है, टेबल टक होगी ता ही गलबात सिरे चढ़ सकेगी, इस करके डॉक्टर गर्ग नूं सद्या, पंजाब बचाओ पिंड बचाओ पंजाब बचाओ मुहिम दे नाल जुड़े हुए हैं। डॉक्टर गर्ग सर बहुत स्वागत है सर तुहाडा जी। शुक्रिया जी, बहुत बहुत। राजीव वतारा जी सब तो पहला सवाल तुहानूं करना चाहूंगा, राजीव वतारा जी जिहड़ा हुण किसान अंदोलन हरियाणा दे विच जिस तरीके नाल पक्या उत्थे तुसीं सारा कुछ देखते रहे हो, तो जोगिंदर यादव हरी उत्थे तुहाडे नाल है सारे, सर सवाल यह है गुरदारा साहब हुण पंजाब ते हरियाणा नूं जिवें पहलां नखेड़ के देखा गया सी इस अंदोलन दे विचाले, वह नखेड़ना हुण बंद कर दिए, यह सरकारां नूं समझ आ चुक्या? एकजुट है क्योंकि कानून बनाए ने पूरे देश दे किसानां उत्ते हमला है, पूरे देश दे किसानां उत्ते हितां दी हमला है, उस जिहड़ा किसान अन्नदाता है पूरे देश नूं खाद्य सुरक्षा दिंदा है उन्हां नाल उस तरह बर्ताव किया जा रहा है जिवें उन्हां ने कोई गुनाह किया होवे, सरकार उन्हां दे नाल किसी तरह की मदद करने का हथ खिंच रही है, बल्कि उन्हां नूं ऐसे शिकंजे च पाने की कोशिश कर रही है जिथे वह आप भी अपने हितां दी राखी ना कर सके, यह गल पूरे देश का किसान महसूस कर रहा है, पंजाब के किसान ने इस लीड ली है, हरियाणा का किसान भी इस गल बिल्कुल विचार कर रहा है, संकट हो रहा है, 20 तरीक नूं 25 तरीक नूं 10 तरीक नूं पिछले महीने तुसीं वेख्या कानून वापस लिया जाए, दुष्यंत चौटाला जिहड़ा किसान प्रतिनिधि बन के जित के आए सी, देवीलाल दे किसान नेता होने की जिहड़ी विरासत है उस राजनीतिक विरासत का वास्ता दे के आया सी, हुण आपदा फर्ज पूरा करे, बल्कि अब मैं इन कहांगा कि लोग जी हुण गल कर रहे हैं कि दुष्यंत चौटाला रणजीत चौटाला इस्तीफा देवे, वही असल च राइट टू रिकॉल है क्योंकि जे जे वादे करके तुसी आए सी, जे लोगों की वोटा लेके आए सी, उन्हां दे हितां दे खिलाफ खड़े हो, उन्हां नाल गल नहीं कर रहे हो, उन्हां दे सवालों के जवाब नहीं दे रहे हो, ते ओह इस करके मंग कर रहे हैं कि इस्तीफा दे, यही आवाज उन्हां कानूनां दे खिलाफ पंजाब दे विच ते बहुते देश भर दे विच। राजीव वतारा जी इस तुहाडी इस डिमांड नूं जां जो दुष्यंत चौटाला के जिहड़े तुसीं सवार रख रहे हो सर उन्हूं दूजे पक्ष तों जे समझ जावे तो तुहाडे विरोधी ये गल समझा रहे लोगों के सिर्फ सरकार डिगना चाहते होर कुछ नहीं करना चाहते, सर नहीं सरकार नहीं डिगना चाहते, जे उन्हां लगदा सरकार डिगना चाहते ने तो केंद्र सरकार के उत्ते दबाव पाण ते उह कहण कानून वापस लै लो, उह इस कानून नूं हरियाणा दा किसान इस तों किवें बच सकदा है, इहदा ਇਹਦੀ ਗੱਲ ਹਰਿਆਣਾ ਸਰਕਾਰ ਦੇ ਨਾਲ ਕਰਨ, ਉਹਦਾ ਕੋਈ ਰਸਤਾ ਖੋਜਣ ਦੀ ਗੱਲ ਕਰ, ਉਹ ਇਹ ਕਾਨੂੰਨਾਂ ਦੇ ਖਿਲਾਫ ਨੇ, ਦੇਸ਼ ਦੇ ਹਰਿਆਣਾ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ,
इस गल का कोई सबूत देन ओदे वास्ते आके गल करन किसानां दे सवालां दे जवाब दे देन ते ओह जे आपदी कोशिश करनगे केंद्र सरकार नूं मना लैंदे ने केंद्र सरकार नूं मजबूर कर देंदे ने जे इन्हां सरकार डिगण दा खतरा है ते सरकार नूं उन्हां दी गल सुननी चाहीदी है उन्हां तों पहलां भी सलाह लैनी चाहीदी सी ओह भी नहीं लई गई इस करके ओहदा फर्ज बणदा है सरकार बचाना साडा कम नहीं गा बीजेपी दा है तुसीं चौटाले दा कम है ओह इहदे रस्ते लभण किवें बच सकदी है ते ओह रस्ता इक्को ही है किसानां दी गल सुण इस करके नहीं हो सकता कि जिदों तुसीं केंद्र च सरकार च बैठे उहनूं सवाल करोगे तुसीं कहोगे हाए हाए मैनूं सवाल करता हाए हाए मेरी सरकार डिगना चाहता है नहीं सरकार दे उत्ते रहना या सरकार दे बने रहना इस देश दी नीयत ही नहीं गी सरकार केड़ी होगी अड्ड गल है पर एक सरकार बैठी है किसान हितां दे खिलाफ है लोकां दे खिलाफ है जनमानस दे खिलाफ है ते ओह इह वास्ता देवे कि मैं सरकार डिग देना चाहुंदे हो इह जे सरकार नूं लोक डिगना ही चाहणगे जिहड़े लोकां दे हितां दे उत्ते लोकां दे खिलाफ इह जे कानून लिया रही होए जिहड़े उहनां दे उहनां वास्ते मारू साबित होण ते ओह सरकार नूं जे डिगदी है ते डिग जे किसानां दी गल सुनी जावे या तुसीं चौटाला केंद्र सरकार नाल गल करके आपदी गल मना लवे किसानां दी ठीक है सर वापस आऊंगा गुरदार साहब डाक्टर गर्ग सर इस अंदोलन के विचाले जिस तरीके हुण पंजाब सरकार ने जिहड़े मूव किए आप उस ते पहला भी चर्चा कर चुके हैं पर हुण किसानां ने कहता कि पंजाब सरकार भी साडे हक विच खड़ी हुई सानू दिखाई नहीं दिंदी पई क्योंकि जो रौला यह पै रहा कि थर्मल प्लांटा विच कोला नहीं हैगा गा जो रौला यह पै रहा कि खाद नहीं मिल रही गी जो रौला यह पै जाए कि जम्मू कश्मीर तक सप्लाई है जिहड़ी ठप होई पई है जो रौला यह पवे कि पंजाब का संपर्क है जिहड़ा वह पूरे देश नालों कट्टिया पिया सर सिर्फ ट्रैक नाल ही संपर्क टुट जाते हैं ट्रैक नाल ही सारा कुछ रुक जाता है जो ट्रैक से डटे हुए किसान कह रहे हैं कि इन्हों को होर रस्ते भी है जानबूझ के साडा अंदोलन खराब करना चाहते हैं सर इस पर की जवाब है तुहाडे कोल डाक्टर गर्ग देखो मोटी गल यह है कि पी जी जब का देश आजाद होया है उदो रेलवे ट्रैक तो पता वधाया ही नहीं इन्होंने इन्होंने तो रोड ट्रांसपोर्ट ज्यादा वधाई है तो रोड ट्रांसपोर्ट के राही बड़ा कुछ आ सकता हों जब तुम अल्टरनेटिव लभद हो तो ये जिहड़ा सरकार ने बल्कि मैं कहांगा ये मंदभागी गल है जिहड़ी कैप्टन अमरिंदर सिंह ने कहना शुरू करता भी देखो जी हुण तुहाडे कोल तां स्टॉक पिया थोड़ी जीरी किवें बिकूगी वो झोना असीं स्टोर कित्थे करांगे बिजली चार दिनां नूं बंद हो जाणी है जी ये तुहानूं खाद नहीं मिलनी जी ये जिहड़ी उहने गल शुरू करी है ये गलत शुरू करी है ये किसानां दे अंदोलन दे वास्ते चंगी नहीं है जिहड़ी उह कर रिहा पर एक गल पॉजिटिव इहदे विच निकलदी है जिहड़ी उह इह है वी किसान डटे होए ने उन्होंने इस गल दिते दूजा एक अद्धी कैप्टन वालों नहीं हुई शरारत तुसी जे मैं सारा जब देखदा एक सैक्शन कह रहा है भी किसान नूं हुण इह जिहड़े ऑर्डीनेंस ने गुरदारा जी ने तो कहा भी वापस लो तो सच्ची मुची वापस होने चाहिए ने हरेक बंदा ही यही चाहता भी वापस होने तो बगैर कोई हल ही नहीं है पर कुछ लोग ऐसे ने जिहड़े किसान हितैषी बन के ये राय दे रहे हैं भी हुण देखो जी ये तो रियलिटी हो गया ये तो एक हकीकत है कि कानून बन गए हुण इन्हां तों अगे आपां की करना इन्हां कानूनां दे हुंदे होए वो देखो ये दूजे राय दे रहे ने जानी कि कानून नहीं तुसीं वापस करा सकते तीजी राय ये दे रहे ने भी तुसीं खसखस बीजना शुरू कर दो ते तुहाडा सारा ही पार नितारा हो जाएगा चौथी राय ये दे रहे ने भी तुसी जी अपना पुराना घलाड़ी पुराना वो करो खेती दे नाल फिर थोड़ा चल जाएगा जब असी तथ्य देखते हाँ ये सारे तथ्य जिहड़े ने इतिहासक तौर पर भी विज्ञानक तौर के उत्ते भी समाज तौर पर भी गलत ने पर इहदे च एक बहुत वड्डी पॉजिटिव गल जिहड़ी मैं कहना जिहड़ा तुसी पुछो भी हुण अगे किसान अंदोलन का की होएगा किसान अंदोलन ने जिवें गुरदारा जी ने सही कहा कि पंजाब ने बेशक लीड किया पर पूरे हिंदुस्तान से अंदोलन हो रहा पूरे भारत च हो रहा और हरियाणा हुण काफ़ी जोर नाल चल रहा है मैनू ये लगता है भी किसान जथेबंदियां बड़े साबित कदमी दे नाल बड़े सोच समझ के 100 जगह पर धरने होण ते किते वायलेंस ना होवे किते किसी लड़की नूं किसी होर नूं इन्हां दे राज दे विच दूजियां दे रोज ही इहो जिहे जुल्म हो रहे ने जिहदे बारे कोई सोच नहीं सकदा लोकां नूं रोटी नहीं मिलदी इत्थे सड़कां ते बैठा नूं रोटी भी मिल रही है इत्थे सड़कां ते बैठे बंदे डिसिप्लिन च भी ने सो इह अंदोलन बड़ा ऑर्गेनाइज्ड है इह अंदोलन देश दे विच इक चंगी मैं कहांगा शुरुआत दे वास्ते है इक लाइन मैं कहांगा इह तां कहिंदे ने कोला खत्म होजू बिजली खत्म होजू जिहदे किसान ने सब्जी दुध ते अपना अनाज जे ਉਹ ਨਾ ਮੰਡੀਆਂ ਚ ਆਇਆ ਉਹਦੇ ਰੋਟੀ ਕਿੱਥੋਂ ਖਾਣਗੇ ਜਿਹੜੇ ਬੰਦੇ ਕਹਿੰਦੇ ਨੇ ਏਸੀ ਕਮਰੇ 'ਚ ਬੈਠ ਕੇ ਠੀਕ ਹੈ ਠੀਕ ਹੈ ਮੈਂ ਇਹੀ ਸਵਾਲ ਪੁੱਛਿਆ ਸੀ ਇੱਕ ਛੋਟਾ ਬ੍ਰੇਕ ਲੈ ਕੇ ਫਿਰ ਪੁੱਛੂੰਗਾ ਹਨੇਰੇ ਦੀ ਚਿੰਤਾ ਵਿੱਚ ਹੋਣ ਦਾ ਸਵਾਲ ਕਿੰਨਾ ਵੱਡਾ ਹੈਗਾ ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ ਜਦੋਂ ਹੋਣ ਦੀ ਨਹੀਂ ਰਹੂਗੀ ਜਦੋਂ ਕਿਸਾਨ ਨਹੀਂ ਰਹੂਗਾ ਜਿਹੜਾ ਅਨਾਜ ਬੀਜਦਾ ਹੈਗਾ ਜਿਹੜਾ ਸਾਡਾ ਢਿੱਡ ਭਰਦਾ ਹੈਗਾ ਫਿਰ ਤੁਸੀਂ ਅਸੀਂ ਕੀ ਕਰ ਲਵੋਗੇ ਕੀ ਕਰ ਲਵੋਗੇ ਉਹਨਾਂ ਕੂੜਿਆਂ ਦਾ ਸਵਾਲ ਬਹੁਤ ਸਾਰੇ ਹੈਗੇ ਆ ਪਰ ਇਹਨਾਂ ਸਵਾਲਾਂ ਦੇ ਵਿਚਾਲੇ ਕਿਸਾਨ ਜਥੇਬੰਦੀਆਂ ਕਿਤੇ ਅੜੀ ਤਾਂ ਨਹੀਂ ਕਰੀ ਬੈਠੀਆਂ ਕਿ ਅਸੀਂ ਸਰਕਾਰ ਦੀ ਗੱਲ ਸੁਣਨੀ ਨਹੀਂ ਗੀ ਬਰਾਬਰ ਤੇ ਗੱਲ ਸੁਣਨੀ ਪਵੇਗੀ ਪਰ
किन्नी सुननी पवेगी, किस तरीके सरकार पहल करती पी है, तो किसान जथेबंदियां उस पर किस तरीके फैसले लेंदियां पी हैं, ये सवाल भी होने चाहिए। वापस आ रहे डा सवाल एक पूछ रहे खेती कानून के मुद्दे पर किसान सरकार की गलबात ट्रैक पर किमें चढ़ेगी। डॉक्टर गर्ग जिहड़े तुसीं कह रहे हो कि राय देने की कोशिशां कीतियां जा रही हैं, मैं उस राय में वो समझा कि जो सरकारी मंडी वाली राय है उस राय में मैं समझा, तुहाडा इशारा उस वल है जां होर कोई राय की तुसीं गल करदे पे हो? देखो बहुत सारिया इस तरीके दल्ला कही जा रही ने जिदे इस अंदोलन भड़का की गल करी जा रही है भी तुसी, मैं थोड़ा पहले कहा भी इदा बीज लो, किसान पता है कि मैं जिहड़ी मर्जी पुरानी खेती से जावा मैनू लोहा भी चाहिए है। वो लोहा पंजाब च नहीं हो रहा, मैं अज हिंदुस्तान पूरा भारत एक अपने आप की मंडी है, अपने आप की कॉस्मोपोलिटन है, ये किसान सियाना है, ये जेडे उंजे ही सोशल मीडिया से गल्ला करते हैं उन्होंने किसान काफी सियाना है इस मामले। डॉक्टर गर्ग ये गल्ला तो पहला भी की जा रहा है, खसखस की खेती कर लो, तुम आह खेती कर लो, सर ये गल्ला पहला भी की जा रही है। स्पैशली कहा जा हूँ स्पैशली कहा जा रहा है अंदोलन के दौरान जब तुम कहो खसखस की खेती कर लो, तुम अपने पुराने उस पर मुड़ जाओ, सरकार थले लग जाओ, तो यह मतलब तुम अंदोलन किसी होर पास ले जाना चाहते हो। जब तुम कहने ये तो रियलिटी हो गई, ये हकीकत हो गई, इन्हें तुम हटा ही नहीं सकते, ये ग्राम सभावां की करनी मते पास करके, यदा मतलब यह होंगे एक हैगा भी सियासत इस अंदोलन दूजे पास ले जाना चाहती है, एक किसान हितैषी बन के योजना उन्होंने जाके रया दे के किसी आपके बंदे राही रया फलोट करके ये कोशिश करते हैं। पर एक पॉजिटिव गल यही मैं फिर दोबारा कहना भी यह है कि वो किसान ने ना तो उन्होंने कोई ये कहा भी तुम कहें क्यों, तो ना उन्होंने मनी है, ये पॉजिटिव गल है, बहुत वही सोच की गल है। एक गल मैं होर कहूँगा जो थोड़ा सवाल से भी किसान कितने जिद तो नहीं करी बैठे, मैनू नहीं पता तुम कदम ट्रेड यूनियन लीडर रहे हो या नहीं, मैं रहा जे मैं जनरल सैकटरी से जे ज्वाइंट सैकटरी सरकार का कहे ना भी आके मेरे नाल गल करो तो फिर साडा ज्वाइंट सैकटरी गल करेगा, जे स्ट्रगल असी मुख्यमंत्री के खिलाफ कर रहे हैं तो ज्वाइंट सैकटरी कहे मैं तुहानू समझाणा है कि असी जाके तुर जाइए फिर साडे स्ट्रगल का की रह गया। मैं कहना किसानां ने ठीक फैसला लिया भी, एक सैकटरी कहिंदा आ जाओ जी तुहानू समझ नहीं आई असी तुहानू समझाउण लगे हां, ये उही जो बीबा हरसिमरत बादल कहिंदी सी भी इन्हां नू समझ नहीं आई कानून तो बड़े ठीक ने ते असी किसानां नू समझा नहीं पाए, हुण सैकटरी ने कहता भी मैं समझाउण तुरिया, कि यह कोई जिद नहीं है किसानां दी, किसानां ने बिल्कुल मैं कहांगा ठीक फैसला लिया है स्टेट यूनियन भी किसी दूजी सैकटरी की पावर की है, उदू पहला तो तोमर जी ने एक चिट्ठी करती थी, वो तोमर जी की भी चिट्ठी की की पावर है, पावर यह है कि पोलिटिकल एग्जैक्टिव ने फैसला लिया है। डॉक्टर गर्ग जी गल तुम कह रहे हो कि एक सैकटरी मीटिंग का मतलब नहीं, जो अंदोलन है जो खेतीबाड़ी मंत्री के खिलाफ है, मैं चलो थोड़ी गल इतफाक रख के अगे तुरदा डॉक्टर गर्ग, जो सूबा सरकार सर इतने कहे कि असी तुहाडे नाल खड़े हैं, उस तो बाद सूबा सरकार कहे कि साडी गल थोड़ी बहुत तुसी मान लो, सूबा सरकार की भी गल नहीं आप मानते पे, केंद्र सरकार का सद्दा जिहड़ा जां केंद्र सरकार की पेशकश है असी उन्हें भी नहीं मानते पे, तो फिर जिहड़ियां तुसी कहने विच फुल झड़ियां छड़ियां जा रही सर, ये सब दे विचाले मेरा सवाल है सर, किसान जथेबंदियां अगे सोचदियां की पईयां, फिर ट्रैक ते गलबात होगी किवें? नहीं ये गल ये है हाँ। भी जिहड़ा इत्थों दी पंजाब सरकार जो कुछ कह रही है जे किसान जथेबंदियां वह मान लैंदियां ने तां मैं कहांगा वह अंदोलन फेल कर अपने आप ही फेल होने की निशानी है। सवाल यह है कि वह एक इशू ते स्ट्रगल कर रहे ने, पंजाब कहना जी इशू उत्थी पिया रहे, असी ईवन वह मता नहीं पास कर सकते, विधानसभा का सैशन नहीं बना सकते, तो तुम पर लेना खाली कर दो क्योंकि नारे कह रहे भी थोड़े हित च है, ये बड़ा डेंजरस ट्रेंड है पंजाब सरकार का, इस तरह का ट्रेंड ठीक नहीं है, कोई पंजाब सरकार टक्कर की गल नहीं है, पंजाब सरकार इस मामले जे प्रैक्टिकली देखे कानून के मामले ना तीन च ना तेरह चंब सरकार ने की कहना है, पंजाब सरकार तो वो जो जो हरियाणा कर रहा है वही कुछ करने की। डॉक्टर गर्ग एक किसानों का सवाल भी है, वो कहते भी जो कोरोना का हवाला तुम दें हो सैशन ना सदन के विचाले, उदों पुछते हैं कि जो तुम ट्रैक्टर मार्च करते उदो कोरोना नहीं हैगा सी, सर उस किसान को की जवाब देवां मैं? नहीं नहीं वो गल मैं तो इस गल के सहमत हाँ भी जिहड़ी सरकार ये कहिंदी भी करोना जी करोना च सैशन बना के हटे ने, जो ट्रैक्टर मार्च की तो गल छोड़ो सैशन बना के हटे ने, इन्होंने रैलियां करियां ने, इन्होंने ट्रैक्टर मार्च करे ने, पहले की रैलियां नहीं करियां, सो ये करोना का बहाना मोदी साहब भी लाते रहते हैं, कदे वर्चुअल रैली कह के कदे उत्थे शिलान्यास करके कर लेना, ये सियासी पार्टियां आपदे वास्ते इन्हां वास्ते कोई करोना नहीं,
ਆਪਦੇ ਵਾਸਤੇ ਕੋਈ ਦਫਾ 44 ਨਹੀਂ, ਆਪਦੇ ਵਾਸਤੇ ਕੋਈ ਸੋਸ਼ਲ ਡਿਸਟੈਂਸ ਮਾਸਕ ਪਹਿਨਣ ਦੀ ਲੋੜ ਨਹੀਂ, ਪਰ ਦੂਜਿਆਂ ਵਾਸਤੇ ਸਾਰਾ ਕੁਛ ਹੀ ਹੈ। ਇਸ ਕਰਕੇ ਇਹ ਜਿਹੜਾ ਵੀ ਕੋਈ ਡੈਮੋਕ੍ਰੈਟਿਕ ਜਮਹੂਰੀ ਹੱਕਾਂ ਦੀ ਗੱਲ ਕਰਦਾ ਆਪਦੇ ਹੱਕਾਂ ਦੀ, ਅੱਜ ਕਿਸਾਨੀ ਦੀ ਹੋਣ ਦਾ ਸਵਾਲ ਹੈ, ਅਜੇ ਇਕੱਲੀ ਕਿਸਾਨੀ ਨੂੰ ਤਾਂ ਹੋਣ ਦਾ ਸਿੱਧਾ ਹੈ, ਵੈਸੇ ਇਹ ਹਿੰਦੁਸਤਾਨ ਦੀ ਭਾਰਤ ਦੀ ਹੋਣ ਦਾ ਸਵਾਲ ਹੈ, ਕਿਉਂਕਿ ਇਹ ਇਕੱਲੇ GDP ਨਾਲ ਨਹੀਂ ਇਕੋਨਮੀ ਚੱਲਦੀ, ਇਕੋਨਮੀ ਚੱਲਦੀ ਹੈ ਜਦ ਲੋਕਾਂ ਨੂੰ ਰੋਟੀ ਮਿਲਦੀ ਹੈ, ਕੱਪੜਾ ਮਿਲਦਾ, ਮਕਾਨ ਮਿਲਦਾ, ਲੋਕਾਂ ਨੂੰ ਸਿੱਖਿਆ ਸਿਹਤ ਮਿਲਦੀ ਹੈ, ਰੋਟੀ ਕੱਪੜਾ ਮਕਾਨ ਮਿਲਣਾ ਹੀ ਇਹ ਜੇ ਉਤਪਾਦਨ ਹੋਏਗਾ ਜੇ ਕੋਈ ਜਿਣਸ ਪੈਦਾ ਹੋਏਗੀ, ਜਿਣਸ ਪੈਦਾ ਕਰਨ ਵਾਲਾ ਤਾਂ ਕਿਸਾਨ ਨਹੀਂ ਹੈ ਨਾ। ਠੀਕ ਹੈ ਸਰ, ਅਰਜੀਤ ਗੁਦਾਰਾ ਜੀ, ਸਰ ਮੈਂ ਜੋਗਿੰਦਰ ਯਾਦਵ ਹਰਾਂ ਨੂੰ ਸੁਣ ਰਿਹਾ ਸੀਗਾ, ਤੁਸੀਂ ਵੀ ਉੱਥੇ ਲਗਾਤਾਰ ਸੰਬੋਧਨ ਕਰਦੇ ਪਏ ਹੋ, ਮੈਂ ਤੁਹਾਨੂੰ ਵੀ ਫੋਲੋ ਕਰਦਾ ਪਿਆ ਗੁਦਾਰਾ ਜੀ। ਗੁਦਾਰਾ ਜੀ, ਸਵਾਲ ਇਹ ਹੈਗਾ ਕਿ ਜਿਸ ਤਰੀਕੇ ਨਾਲ ਇਸ ਅੰਦੋਲਨ ਨੂੰ ਪ੍ਰੋਜੈਕਟ ਕੀਤਾ ਗਿਆ, ਤੁਸੀਂ ਵੀ ਉੱਥੇ ਵਾਰ ਵਾਰ ਕਹਿੰਦੇ ਪੰਜਾਬ ਨੇ ਲੀਡ ਲਿੱਤੀ ਹੈ, ਪੰਜਾਬ 'ਚੋਂ ਜਿਹੜੀ ਉੱਠੀ ਚੰਗਾਰੀ ਹੈ ਉਹ ਦੇਸ਼ ਭਰ ਵਿੱਚ ਪਹੁੰਚ ਚੁੱਕੀ ਹੈ। ਮੇਰਾ ਸਵਾਲ ਹੈ ਗੁਦਾਰਾ ਸਾਹਿਬ, ਮੈਨੂੰ ਵੀ ਬਹੁਤ ਲੋਕਾਂ ਨੇ ਸਵਾਲ ਕੀਤਾ, ਕਹਿੰਦੇ ਤੁਸੀਂ ਸਿਰਫ ਪੰਜਾਬ, ਹਰਿਆਣਾ, ਵੈਸਟਰਨ ਯੂਪੀ, ਰਾਜਸਥਾਨ ਤੱਕ ਸੀਮਤ ਹੋ, ਇਸ ਤੋਂ ਅੱਗੇ ਗੱਲ ਹੀ ਨਹੀਂ ਕਰਦੇ ਪਏ, ਨਾ ਉੱਥੋਂ ਦੀ ਕੋਈ ਤੁਸੀਂ ਖਬਰ ਦੱਸਦੇ ਪਏ ਹੋ। ਗੁਦਾਰਾ ਸਾਹਿਬ, ਤੁਹਾਡੀ ਜਥੇਬੰਦੀ ਆ ਜਿਹੜੀ ਉਹ ਸਾਰਿਆਂ ਨਾਲ ਕਨੈਕਟਡ ਆ ਸਰ, ਗੁਦਾਰਾ ਸਾਹਿਬ ਤੁਸੀਂ ਦੱਸ ਸਕਦੇ ਹੋ ਕਿੱਥੇ ਕਿੱਥੇ ਅੰਦੋਲਨ ਹੋ ਰਿਹਾ, ਚਾਹੇ ਛੋਟਾ ਚਾਹੇ ਵੱਡਾ? ਸਰ ਤੁਹਾਨੂੰ ਧਿਆਨ ਹੋਏਗਾ ਪਿਛਲੇ ਹਫ਼ਤੇ 27-26 ਤੋਂ ਬਾਅਦ ਯੋਗੇਂਦਰ ਯਾਦਵ ਵੀ ਕਰਨਾਟਕ 'ਚ ਸੀ ਤੇ 2 ਦਿਨ ਤੱਕ ਕਰਨਾਟਕ ਦੇ ਜਿਹੜਾ ਰੇਤ ਸੰਘ ਹੈ ਪੁਰਾਣਾ, ਨੰਜੂਦੇ ਸਵਾਮੀ ਦਾ ਪੁਰਾਣਾ ਸੰਗਠਨ ਹੈਗਾ, ਉਹਨਾਂ ਨੇ ਸਾਰੇ ਉਹਦੇ ਕਈ ਗਰੁੱਪ ਬਣ ਗਏ ਹੁਣ, ਸਾਰਿਆਂ ਨੇ ਮਿਲ ਕੇ 2 ਦਿਨ ਦਾ ਕਰਨਾਟਕ ਬੰਦ ਤੇ ਅਪੀਲ ਕੀਤੀ, 2 ਦਿਨ ਬੰਦ ਰੱਖਿਆ। ਤਮਿਲਨਾਡੂ ਦੀ ਗੱਲ ਕਰੀਏ 300 ਥਾਂ ਤੇ ਪ੍ਰੋਟੈਸਟ ਹੋਇਆ 25 ਤਰੀਕ ਨੂੰ, 11,000 ਬੰਦੇ ਡਿਟੇਨ ਕੀਤੇ ਗਏ ਉੱਧਰ। ਸੇਲਮ ਜ਼ਿਲ੍ਹੇ ਇੱਕੋ ਜ਼ਿਲ੍ਹੇ ਦੇ 7 ਥਾਂ ਬੰਦ ਹੋਇਆ। ਇਸੇ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਜਿਹੜਾ ਸ਼ੇਤਕਾਰੀ ਸੰਗਠਨ ਦੇ ਕਈ ਧੜਿਆਂ ਦੇ ਵਿੱਚੋਂ ਇੱਕ ਸਵਾਭਿਮਾਨੀ ਸ਼ੇਤਕਾਰੀ ਸੰਗਠਨ ਦਾ ਰਾਜੂ ਸ਼ੇਟੀ ਜੀ ਦਾ ਜਿਹੜਾ ਸਭ ਤੋਂ ਵੱਡਾ ਹੈ, ਇਹ ਚਰਚਾ ਚਲਾਈ ਗਈ ਕਿ ਰਾਜੂ ਸ਼ੇਟੀ ਜਿਹੜੇ ਨੇ ਉਹ ਬਿੱਲਾਂ ਦੇ ਹੱਕ ਦੇ ਵਿੱਚ ਨੇ। ਰਾਜੂ ਸ਼ੇਟੀ ਨੇ 25 ਤਰੀਕ ਨੂੰ ਬਾਹਰ ਆ ਕੇ ਬਿਆਨ ਦਿੱਤਾ, ਉਹਨਾਂ ਨੇ ਕਿਹਾ ਮੈਂ ਕੋਰੋਨਾ ਪੋਜ਼ਿਟਿਵ ਪਾਇਆ ਗਿਆ ਸੀ, ਮੈਂ ਕੁਆਰੰਟੀਨ ਸੀਗਾ, ਇਸ ਕਰਕੇ ਮੈਂ ਐਕਟਿਵ ਨਹੀਂ ਰਹਿ ਸਕਿਆ, ਪਰ ਮੈਂ ਇਹਦੇ ਬਿੱਲਾਂ ਦੇ ਜਿਹੜੇ ਕਾਨੂੰਨ ਨੇ ਇਹਦੇ ਖਿਲਾਫ਼ ਹਾਂ। ਤੇ ਸਵਾਭਿਮਾਨੀ ਸ਼ੇਤਕਾਰੀ ਸੰਗਠਨ ਨੇ ਕਰਨਾਟਕ ਮਹਾਰਾਸ਼ਟਰ ਦੇ ਵਿੱਚ ਥਾਂ ਥਾਂ ਉਹ ਬਿੱਲਾਂ ਨੂੰ ਕਾਨੂੰਨ ਨੂੰ ਜਲਾਇਆ, ਕਾਪੀ ਨੂੰ ਜਲਾਇਆ। ਵੈਸਟ ਬੰਗਾਲ ਦੇ ਵਿੱਚ ਪ੍ਰੋਟੈਸਟ ਹੋਏ, ਰਾਜਸਥਾਨ ਦੇ ਜਿਹੜਾ ਇੱਕ ਬੈਲਟ ਜਿਹੜੀ ਹੈ ਚੂਰੂ ਤੋਂ ਲੈ ਕੇ ਗੰਗਾਨਗਰ ਤੱਕ ਇੱਥੇ ਪ੍ਰੋਟੈਸਟ ਹੋਏ, ਇਸ ਤਰ੍ਹਾਂ ਦੇਸ਼ ਦੇ ਉੜੀਸਾ ਦੇ ਵਿੱਚ ਪ੍ਰੋਟੈਸਟ ਹੋਏ, ਕਈ ਥਾਂ ਤੇ ਪ੍ਰੋਟੈਸਟ ਹੋਏ ਨੇ। ਇਹ ਸਿੰਪਲੀ ਇਹ ਗੱਲ ਨਹੀਂ ਕਿ ਸਿਰਫ ਇਸ ਹਿੱਸੇ 'ਚ ਹੋ ਰਹੇ ਨੇ, ਜਦੋਂ ਲੀਡ ਲੈਣ ਦੀ ਗੱਲ ਆਪਾਂ ਕਰਦੇ ਹਾਂ ਉਹਦਾ ਮਤਲਬ ਇਹ ਹੈ ਕਿ ਪੰਜਾਬ ਜਿਹੜਾ ਹੈ ਇਹਨੇ ਕਾਨੂੰਨ ਬਣਨ ਤੇ 5 ਦਿਨ ਬਾਅਦ ਪੂਰੇ ਪੰਜਾਬ ਦੇ ਵਿੱਚ ਬੰਦ ਕੀਤਾ, ਕੰਪਲੀਟਲੀ ਪੰਜਾਬ ਦੇ ਵਿੱਚ, ਤੇ ਉਸ ਤੋਂ ਲਗਾਤਾਰ ਚੱਲ ਰਿਹਾ ਹੈ। ਜਿੰਨੀ ਤੇਜ਼ੀ ਨਾਲ ਇੱਥੇ ਚੱਲ ਰਿਹਾ ਉਹਨੂੰ ਕਿਹਾ ਜਾਂਦਾ ਹੈ ਕਿ ਚਿਨਕਾਰੀ ਥੋਪੀ ਤੇ ਦੇਸ਼ ਵਿੱਚ ਪੂਰੇ ਦੇਸ਼ ਦੇ ਵਿੱਚ ਜਾ ਰਹੀ ਹੈ, ਕਿਤੇ ਜਿੱਥੇ ਜ਼ਿਆਦਾ ਤਾਕਤ ਸ਼ੁਰੂਆਤ ਹੁੰਦੀ ਹੈ ਉਹਨੂੰ ਸੰਬੋਧਿਤ ਕੀਤਾ ਜਾ ਰਿਹਾ ਹੈ। ਇਹ ਗੱਲ ਠੀਕ ਹੈ ਕਿ ਪੰਜਾਬ ਦੇ ਵਿੱਚ ਚਿਨਕਾਰੀ ਉਹ ਵਿਰੋਧ ਦੀ ਜਿਹੜੀ ਆਵਾਜ਼ ਹੈ ਉਹ ਬਹੁਤ ਤਿੱਖੀ ਹੈ, ਬਹੁਤ ਤੇਜ਼ ਹੈ, ਬਹੁਤ ਉੱਚੀ ਹੈ, ਉਹ ਗੁੰਗੀ ਸਰਕਾਰ ਨੂੰ ਸੁਣਾਉਣ ਵਾਸਤੇ ਸਕਸ਼ਮ ਹੈ। ਉਸੇ ਦੇ ਮੁਤਾਬਿਕ ਹੁਣ ਹਰਿਆਣਾ ਦੇ ਵਿੱਚ ਵੀ ਇਸਦਾ ਅਸਰ ਦਿਸ ਰਿਹਾ, ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਅਸਰ ਦਿਸ ਰਿਹਾ। ਇਸ ਕਰਕੇ ਅਸੀਂ ਕਹਿੰਦੇ ਹਾਂ ਪੰਜਾਬ ਨੇ ਲੀਡ ਲਈ ਹੈ, ਕਿਉਂਕਿ ਪੰਜਾਬ ਨੇ ਸਾਰੇ ਜਥੇਬੰਦੀਆਂ ਨੇ ਇਕੱਠੇ ਹੋਣ ਦਾ ਕੰਮ ਕੀਤਾ, ਇਕੱਠੇ ਹੋ ਕੇ ਇੱਕ ਅਪੀਲ ਕੀਤੀ ਤੇ ਉਹਦੇ ਸਾਰੇ ਸੈਕਟਰ ਇਕੱਠੇ ਆ ਕੇ ਥਾਂ ਥਾਂ ਤੇ ਆਪਦੇ ਅੰਦੋਲਨ ਨੂੰ ਕਰ ਰਹੇ ਨੇ। ਚਲੋ ਠੀਕ ਹੈ ਗੁਰਦਾਰਾ ਸਾਹਿਬ, ਤੁਸੀਂ ਬੜਾ ਡਿਟੇਲ ਵਿੱਚ ਦੱਸਿਆ ਅਤੇ ਇਹ ਜਾਣਕਾਰੀ ਸਾਡੇ ਦਰਸ਼ਕਾਂ ਲਈ ਬੜੀ ਮਹੱਤਵਪੂਰਨ ਹੈ ਕਿ ਕਿੱਥੇ ਕਿੱਥੇ ਐਜੀਟੇਸ਼ਨ ਹੋ ਰਿਹਾ ਅਤੇ ਉੱਥੋਂ ਦੀਆਂ ਸਰਕਾਰਾਂ ਕਿਸ ਤਰੀਕੇ ਨਾਲ ਇਸ ਅੰਦੋਲਨ ਨੂੰ ਰੋਕਣ ਵਿੱਚ ਕਾਮਯਾਬ ਹੋਣਗੀਆਂ ਜਾਂ ਟੇਬਲ ਟਾਕ ਕੁਛ ਹੋਊਗਾ ਕਿ ਨਹੀਂ ਹੋਊਗਾ, ਅਸੀਂ ਉਸ 'ਤੇ ਗੱਲਬਾਤ ਕਰ ਰਹੇ ਹਾਂ। ਸਾਡਾ ਸਵਾਲ ਇੱਕੋ ਹੀ ਹੈਗਾ ਕਿ ਗੱਲਬਾਤ ਟਰੈਕ 'ਤੇ ਕਿਵੇਂ ਆਊਗੀ, ਅਸੀਂ ਗੱਲਬਾਤ ਤੋੜਨ ਵਿੱਚ ਵਿਸ਼ਵਾਸ ਨਹੀਂ ਰੱਖਦੇ, ਸੰਵਾਦ ਵਿੱਚ ਵਿਸ਼ਵਾਸ ਰੱਖਦੇ ਹਾਂ, ਜੋ ਤੱਕ ਸੰਵਾਦ ਨਹੀਂ ਹੋਵੇਗਾ, ਡਾਇਲੋਗ ਨਹੀਂ ਹੋਵੇਗਾ, ਉਹ ਤੱਕ ਗੱਲਬਾਤ ਹੈ ਜਿਹੜੀ ਉਹ ਸਿਰੇ ਨਹੀਂ ਚੜ੍ਹ ਸਕਦੇਗੀ। ਸੰਵਾਦ ਹੋਣਾ ਸ਼ੁਰੂ ਹੋਵੇਗਾ, ਗੱਲਾਂ ਬਾਤਾਂ ਹੋਣਗੀਆਂ, ਕੁਛ ਉਹਨਾਂ ਦੇ ਵਿੱਚ ਫੈਸਲੇ ਹੋਣਗੇ, ਗੱਲਬਾਤ ਸਿਰੇ ਚੜ੍ਹ ਸਕਦੀ ਹੈ, ਪਰ ਇਸ ਲਈ ਕੋਸ਼ਿਸ਼ਾਂ ਕੌਣ ਕਰ ਰਿਹਾ? ਸਾਡਾ ਸਵਾਲ ਤਾਂ ਇਹ ਹੈ। ਬ੍ਰੇਕ ਤੋਂ ਵਾਪਸ ਆ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਕਿਸਾਨਾਂ ਸਰਕਾਰਾਂ ਦੀ ਗੱਲਬਾਤ ਟਰੈਕ 'ਤੇ ਕਿਵੇਂ ਚੜ੍ਹੇਗੀ? ਗੁਦਾਰਾ ਸਾਹਿਬ, ਸਰ ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ, ਤੁਸੀਂ ਬਹੁਤ ਡਿਟੇਲ ਵਿੱਚ ਦੱਸਿਆ ਕਿ ਕਿੱਥੇ ਕਿੱਥੇ ਐਜੀਟੇਸ਼ਨ ਹੋ ਰਹੀ ਹੈ, ਕਿਸ ਤਰੀਕੇ ਨਾਲ ਹੋਏ ਹੈ ਅਤੇ ਅੱਗੇ ਕੀ ਪਲਾਨਿੰਗ ਹੈਗੀ ਹੈ। ਮੇਰਾ ਸਵਾਲ ਹੈ ਗੁਦਾਰਾ ਸਾਹਿਬ, ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਸਾਰੀਆਂ ਇੱਕ ਮੰਚ 'ਤੇ ਇੱਕ ਪਲੇਟਫਾਰਮ 'ਤੇ ਇਕੱਠੀਆਂ ਦਿਖਾਈ ਦਿੰਦੀਆਂ ਪਈਆਂ, ਚਾਹੇ ਉਹ ਪੰਜਾਬ ਹੋਵੇ, ਹਰਿਆਣਾ ਹੋਵੇ ਜਾਂ ਦੇਸ਼ ਦੇ ਬਾਕੀ ਹਿੱਸਿਆਂ ਦੀ ਗੱਲ ਹੋਵੇ, ਸਰ ਕੋਈ ਤੁਹਾਡੇ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਹੈ ਗੱਲਬਾਤ ਕਰਨ ਦੀ, ਜਾਂ ਕੇਂਦਰ ਸਰਕਾਰ ਵੱਲੋਂ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇੱਕ ਉਹ ਈਮੇਲ ਕੀਤੀ ਗਈ ਹੈ, ਇਹੋ ਜਿਹੀ ਕੋਸ਼ਿਸ਼ ਸਰ ਦੇਸ਼ ਪੱਧਰ ਹੋਈ ਹੈ, ਦੇਸ਼ ਪੱਧਰ 'ਤੇ ਜਾਂ ਨਹੀਂ ਹੋਈ? ਗੁਦਾਰਾ ਸਾਹਿਬ, ਸਥਿਤੀ ਕੀ ਹੈ? ਦੇਖੋ, ਜਿਹਦੇ ਤੁਸੀਂ ਕਹਿੰਦੇ ਹੋ ਜਥੇਬੰਦੀਆਂ ਦੀ, ਇੱਕ ਕੋਆਰਡੀਨੇਸ਼ਨ ਹੈਗਾ ਆਲ ਇੰਡੀਆ ਕਿਸਾਨ ਸੰਘਰਸ਼ ਕੋਆਰਡੀਨੇਸ਼ਨ ਕਮੇਟੀ AIKSAC, ਉਹਨਾਂ ਨੇ ਬਾਰ ਬਾਰ ਕਿਹਾ ਕਿ ਆਹ ਸਾਡੇ ਸਵਾਲ ਨੇ, ਸਰਕਾਰ ਦਾ ਮੰਤਰੀ, ਸਰਕਾਰ ਦਾ ਕੋਈ ਵੀ ਅਫਸਰ, ਉਹਨਾਂ ਦੀ ਟੀਮ ਲੈ ਕੇ ਆ ਜਾਏ, ਲੀਗਲ ਟੀਮ ਲੈ ਕੇ ਆਵੇ, ਉਹਨਾਂ ਕਾਨੂੰਨਾਂ ਬਾਰੇ ਗੱਲਬਾਤ ਕਰਨ, ਸੰਵਾਦ ਕਰਨ, ਚਰਚਾ ਕਰਨ।
ਉਹ ਦੱਸ ਦੇਣ ਕਿ ਕਿਵੇਂ ਠੀਕ ਨੇ, ਕਿਸਾਨਾਂ ਦੇ ਸੁਣ ਲੈਣ ਕਿ ਕਿਵੇਂ ਖਰਾਬ ਨੇ। ਤੇ ਇਸ ਦੇਸ਼ ਦੇ ਸੰਵਾਦ ਤਾਂ ਚੱਲਣਾ ਚਾਹੀਦਾ। ਬਾਰ ਬਾਰ ਇਹ ਵੀ ਕਿਹਾ ਕਿ ਕਰੋਨਾ ਦੇ ਦੌਰ ਦੇ ਵਿੱਚ ਤੁਸੀਂ ਅਚਾਨਕ ਆਰਡੀਨੈਂਸ ਲਿਆਏ। ਆਰਡੀਨੈਂਸ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਬਹੁਤ ਅਰਜੈਂਸੀ ਹੈ, ਤੁਸੀਂ ਜੂਨ ਦੇ ਵਿੱਚ ਲਿਆਏ, ਸਪਟੈਂਬਰ ਕਾਨੂੰਨ ਬਣ ਤੱਕ ਤੁਸੀਂ ਇਸ ਦੌਰਾਨ ਨਾ ਕੋਈ ਨਿਯਮ ਬਣਾਏ, ਨਾ ਕੋਈ ਆਰਡਰ ਜਾਰੀ ਕੀਤੇ। ਫਿਰ ਜਦੋਂ ਛੇਤੀ ਹੈ ਨਹੀਂ ਸੀ ਤਾਂ ਆਰਡੀਨੈਂਸ ਲਿਆਏ ਕਿਉਂ ਸੀ? ਚਲੋ ਤੁਸੀਂ ਆਰਡੀਨੈਂਸ ਲਿਆਏ, ਲਿਆਉਣ ਤੋਂ 3 ਮਹੀਨੇ ਬਾਅਦ ਤੁਸੀਂ ਬਿੱਲ ਲਿਆਉਣਾ ਸੀ। ਉਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਨਾਲ ਚਰਚਾ ਕਿਉਂ ਨਹੀਂ ਕੀਤੀ, ਕਿਸਾਨਾਂ ਨਾਲ ਚਰਚਾ ਕਿਉਂ ਨਹੀਂ ਕੀਤੀ, ਉਹਨਾਂ ਦੀ ਰਾਏ ਕਿਉਂ ਨਹੀਂ ਲਈ? ਇਸ ਕਰਕੇ ਉਹ ਬਾਰ ਬਾਰ ਕਹਿ ਰਹੇ ਨੇ ਕਿ ਤੁਸੀਂ ਚਰਚਾ ਕਰੋ, ਰਾਏ ਲਓ, ਗੱਲ ਕਰੋ। ਇਹ ਗੱਲ ਦੀ ਗੱਲ ਤਾਂ ਇਹ ਨਹੀਂ ਕਿ ਗੱਲ ਨਹੀਂ ਕਰ ਰਹੇ, ਉਹ ਬਾਰ ਬਾਰ ਇਹ ਗੱਲ ਕਹਿ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਚਲੋ ਬਾਕੀ ਛੱਡੋ, ਸੰਸਦ ਦੇ ਵਿੱਚ ਚਰਚਾ ਕਰ ਲੈਂਦੇ। ਸੰਸਦ ਦੇ ਵਿੱਚ ਕਿੰਨੀ ਪਾਰਟੀਆਂ ਨੇ ਕਿਹਾ ਤੁਸੀਂ ਕਮੇਟੀ ਨੂੰ ਭੇਜੋ, ਉਹ ਨਹੀਂ ਭੇਜਿਆ ਗਿਆ। ਰਾਜ ਸਭਾ ਦੇ ਵਿੱਚ ਤੁਸੀਂ ਚਰਚਾ ਕਰਨ ਦੀ ਜੇ ਵੋਟ ਵੀ ਨਹੀਂ ਕਰਾਈ ਤੇ ਪਾਸ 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 ਕਰਤਾ, ਇਹ ਤਾਂ ਕੋਈ ਤਰੀਕਾ ਨਹੀਂ ਲੋਕਤੰਤਰ ਦੇ ਵਿੱਚ। ਤੇ ਜਿਹੜੀ ਸਰਕਾਰ ਦੀ ਗੱਲ ਹੈ ਕਿ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਿਯੁਕਤਾ ਦਿੱਤਾ ਹੈ ਕਿ ਨਹੀਂ ਦਿੱਤਾ, ਇਹ ਕੇਸੀਸੀ ਨੂੰ ਕੋਈ ਅਜੇ ਨਿਯੁਕਤਾ ਗਿਆ ਹੈ, ਇਹ ਮੇਰੀ ਜਾਣਕਾਰੀ ਚ ਨਹੀਂ। ਮੇਰੀ ਜਾਣਕਾਰੀ ਦੇ ਮੁਤਾਬਿਕ ਹਲੇ ਤੱਕ ਸਰਕਾਰ ਨੇ ਇਹ ਕਿਸਾਨ ਸੰਗਠਨ ਨਾਲ ਇਸ ਤਰ੍ਹਾਂ ਵੱਡੀ ਕੋਈ ਗੱਲਬਾਤ ਕਰਨ ਦੀ ਗੱਲ ਨਹੀਂ ਕੀਤੀ ਹੈ। ਜੇ ਉਹਨਾਂ ਨੇ ਗੱਲ ਕੀਤੀ ਹੋਵੇ ਤੇ ਉਹਨਾਂ ਨੂੰ ਬਿਲਕੁਲ ਕਹਿਣਾ ਚਾਹੀਦਾ ਹੈ। ਇਹ ਗੱਲ ਕਰਨ ਦਾ ਮਤਲਬ ਇਹ ਸਟੇਜ ਤੇ ਹੈ ਕਿ ਉਹ ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੁੰਦੇ ਨੇ ਜਾਂ ਰੀਕਨਸਿਡਰ ਕਰ ਰਹੇ ਨੇ। ਜੇ ਉਹ ਕਹਿਣ ਕਿ ਹਾਂ ਤੁਹਾਡੀ ਅਸੀਂ ਗੱਲ ਸੁਣਨਾ ਚਾਹੁੰਦੇ ਹਾਂ, ਜੇ ਤੁਹਾਡੀ ਗੱਲ ਦੇ ਵਿੱਚ ਦਮ ਹੋਇਆ ਤੁਸੀਂ ਰੀਕਨਸਿਡਰ ਕਰਾਂਗੇ। ਆਵਾਜ਼ ਦਾ ਮਤਲਬ ਸੁਣਨ ਦਾ ਮਤਲਬ ਇਹ ਨਹੀਂ ਅੱਛਾ ਜੀ ਤੁਸੀਂ ਆਓ ਗੱਲ ਕਰੋ ਫਿਰ ਉੱਥੇ ਚਲੇ ਜਾਓ ਚਾਹ ਪੀਓ ਜੀ ਚਾਹ ਚੁੱਕੀ ਕੇ, ਨਹੀਂ ਜੀ ਗੱਲ ਫਿਰ ਤੁਸੀਂ ਲੈਕਚਰ ਦੇ ਦਿਓ, ਸਰਕਾਰ ਦੇ ਅਫਸਰ ਲੈਕਚਰ ਦੇ ਦੇਣਗੇ, ਨਹੀਂ ਕਾਨੂੰਨ ਤਾਂ ਐ ਠੀਕ ਹੈ ਐ ਠੀਕ ਹੈ ਠੀਕ ਹੈ, ਤੇ ਹੁਣ ਤੁਸੀਂ ਚਲੇ ਜੀ ਮੰਨ ਲਓ ਗੱਲ। ਇਹ ਚਰਚਾ ਨਹੀਂ ਹੁੰਦੀ, ਡਾਇਲੋਗ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਸਵਾਲ ਨੇ ਜਿਹੜੀ ਦੁਵਿਧਾਵਾਂ ਨੇ ਜਿਹੜੀ ਚਿੰਤਾਵਾਂ ਨੇ ਤੁਸੀਂ ਉਹ ਰੱਖਦੇ ਹੋ, ਸਰਕਾਰ ਉਹਨੂੰ ਉਸੇ ਤਰ੍ਹਾਂ ਜਵਾਬ ਦੇਵੇ, ਦੋਵੇਂ ਪਾਸੇ ਬਰਾਬਰ ਦੇ ਥਾਂ ਤੇ ਬਰਾਬਰ ਦੇ ਪਲੇਟਫਾਰਮ ਤੇ ਬਹਿ ਕੇ ਗੱਲ ਕਰਨ। ਉਹਦੇ ਬਾਅਦ ਜੇ ਸਰਕਾਰ ਨੂੰ ਇਹ ਮੰਨ ਕੇ ਚੱਲੇ ਸਰਕਾਰ ਕਿ ਜਿਸ ਕਿਸਾਨ ਆਪਦੀ ਗੱਲ ਦੱਸਣਗੇ ਤੇ ਉਹਨਾਂ ਦੇ ਸਵਾਲ ਵੈਲਿਡ ਹੋਏ ਤੇ ਸਰਕਾਰ ਇਹਨੂੰ ਪੁਨਰ ਵਿਚਾਰ ਕਰੇਗੀ। ਇਹ ਗੱਲ ਕਰ ਰੱਖੇ ਜਦੋਂ ਇਹ ਕਹਿ ਕੇ ਸਰਕਾਰ ਸ਼ੁਰੂ ਕਰਦੀ ਹੈ ਗੱਲਬਾਤ, ਉਹ ਗੱਲਬਾਤ ਹੁੰਦੀ ਜਿਹਦਾ ਮਤਲਬ ਹੈ ਜਿਵੇਂ ਗਰਗ ਸਾਹਿਬ ਨੇ ਕਿਹਾ ਸਿਰਫ ਲੈਕਚਰ ਦੇਣ ਵਾਸਤੇ ਬੁਲਾਉਣਾ ਹੈ ਤੇ ਫਿਰ ਕੋਈ ਗੱਲਬਾਤ ਨਹੀਂ ਕੀਤੀ ਨਾ। ਠੀਕ ਗੁਰਦਾਰਾ ਸਾਹਿਬ ਸਵਾਲ ਇਹ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਕੇਂਦਰ ਸਰਕਾਰ ਵੱਲੋਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ, ਡਾਇਲੋਗ ਹੋਣਾ ਚਾਹੀਦਾ, ਦੂਜੇ ਪਾਸੇ ਸਰ ਤੁਸੀਂ ਕਹਿ ਰਹੇ ਹਾਂ ਕਿ ਅਸੀਂ ਸੁਪਰੀਮ ਕੋਰਟ ਵੀ ਚਲੇ ਜਾਵਾਂਗੇ। ਸਰ ਇਹ ਇਉਂ ਨਹੀਂ ਲੱਗਦਾ ਪਿਆ ਕਿ ਇਹ ਟਕਰਾਅ ਵਾਲੀ ਸਥਿਤੀ ਹੈ ਜਿਹੜੀ ਅਸੀਂ ਆਪ ਤਿਆਰ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ, ਜਾਂ ਅਸੀਂ ਇਸ ਨੂੰ ਪ੍ਰੈਸ਼ਰ ਟੈਕਟਿਕਸ ਮੰਨੀਏ? ਗੁਰਦਾਰਾ ਸਾਹਿਬ ਕੇਪੀ ਜੀ ਲੋਕਤੰਤਰ ਦੇ ਬੇਸਿਕ ਸਮਝੀਏ, ਇਹਦੇ ਮੂਲ ਕੀ ਹੈ ਲੋਕਤੰਤਰ ਦਾ? ਲੋਕਤੰਤਰ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਜਦੋਂ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹਨਾਂ ਨੂੰ ਅਧਿਕਾਰ ਹੈ ਕਿ ਉਹ ਆਪਦੀ ਗੱਲ ਪ੍ਰੋਟੈਸਟ ਕਰਕੇ ਅੰਦੋਲਨ ਕਰਕੇ ਕਹਿਣ। ਇਹਨੂੰ ਇਹ ਜਿਵੇਂ ਆਪਾਂ ਜਦੋਂ ਇਹਨੂੰ ਇਸ ਮੁਹਾਵਰੇ ਚ ਕਹਿੰਦੇ ਹਾਂ ਨਾ ਪ੍ਰੈਸ਼ਰ ਪਾਉਣ ਦੀ ਗੱਲ, ਐਂ ਲੱਗਦਾ ਇਹਨੇ ਜਿਵੇਂ ਬਹੁਤ ਮਾੜਾ ਕੰਮ ਕਰ ਰਹੇ ਨੇ। ਬਿਲਕੁਲ ਪ੍ਰੈਸ਼ਰ ਹੈ, ਪ੍ਰੈਸ਼ਰ ਕਿਹੜੀ ਗੱਲ ਦਾ? ਪ੍ਰੈਸ਼ਰ ਇਹ ਹੈ ਕਿ ਲੋਕਾਂ ਦੇ ਹਿੱਤਾਂ ਦਾ ਖਿਆਲ ਰੱਖੋ, ਤੁਸੀਂ ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਖਿਲਾਫ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਲਓ। ਇਸ ਤਰ੍ਹਾਂ ਦਾ ਜੇ ਪ੍ਰੈਸ਼ਰ ਹੈ ਇਹਨੂੰ ਇਸ ਤਰ੍ਹਾਂ ਸਮਝਿਆ ਜਾਵੇ ਕਿ ਪੋਜ਼ਿਟਿਵ ਤਰ੍ਹਾਂ ਦਾ ਪ੍ਰੈਸ਼ਰ ਹੈ, ਸਰਕਾਰਾਂ ਜਿਹੜੀਆਂ ਅਣਸੁਣੀਆਂ ਕਰਦੀਆਂ ਉਹਨਾਂ ਨੂੰ ਸੁਣਿਆ ਜਾਵੇ। ਇੱਕ ਤੁਸੀਂ ਸਵਾਲ ਹੋਰ ਕਿੱਦਾਂ ਦਾ ਜਵਾਬ ਦੇ ਦਿਆਂ ਮੈਂ, ਤੁਸੀਂ ਕਿਹਾ ਇੱਕ ਪਾਸੇ ਸੁਪਰੀਮ ਕੋਰਟ ਜਾਣ ਦੀ ਗੱਲ ਹੈ, ਵੀ ਸੁਪਰੀਮ ਕੋਰਟ ਜਾਣਾ ਵੀ ਲੋਕਾਂ ਦਾ ਅਧਿਕਾਰ ਹੈ, ਲੋਕਾਂ ਦਾ ਐਜੀਟੇਸ਼ਨ ਕਰਨਾ ਵੀ ਅਧਿਕਾਰ ਹੈ, ਪ੍ਰੋਟੈਸਟ ਕਰਨਾ ਵੀ ਅਧਿਕਾਰ ਹੈ। ਸਰਕਾਰਾਂ ਦਾ ਫਰਜ਼ ਹੈ ਕਿ ਕੋਰਟ ਦੇ ਵਿੱਚ ਵੀ ਸੱਚੀ ਨੀਅਤ ਨਾਲ ਗੱਲ ਕਰਨ, ਲੋਕਾਂ ਦੇ ਵਿੱਚ ਵੀ ਸੱਚੀ ਨੀਅਤ ਨਾਲ ਡਾਇਲੋਗ ਦੇ ਸਤਰ ਤੇ ਆ ਕੇ ਗੱਲ ਕਰਨ। ਇਹਦਾ ਮਤਲਬ ਹੁੰਦਾ ਹੈ ਕਿ ਆਪਦੀ ਕਾਨੂੰਨ ਬਣਾਇਆ ਉਹਦੇ ਬਾਰੇ ਪੁਨਰ ਵਿਚਾਰ ਕਰਨ ਵਾਸਤੇ ਤੁਹਾਡਾ ਮਨ ਖੁੱਲ੍ਹਾ ਹੈ, ਜੇ ਤੁਸੀਂ ਲੌਜੀਕਲ ਗੱਲ ਦੂਜੇ ਪਾਸੇ ਤੇ ਲੱਗੇਗੀ। ਇਸ ਕਰਕੇ ਕੋਈ ਕੰਟਰਡਿਕਸ਼ਨ ਨਹੀਂ ਗੀ। ਇੱਕ ਤੁਹਾਨੂੰ ਬਹੁਤ ਵੱਡਾ ਉਦਾਹਰਣ ਦੇ ਦੇਣਾ, 200 ਉਦਾਹਰਣ ਨੇ। ਇੱਕ ਰਾਮ ਜਨਮ ਭੂਮੀ ਵਿਵਾਦ ਜਿਹੜਾ ਹੋਇਆ ਉਹਦੇ ਵਿੱਚ ਸੁਪਰੀਮ ਕੋਰਟ ਨੇ ਕੇਸ ਹੋਣ ਤੋਂ ਬਾਅਦ ਇੱਕ ਵਾਰ ਕਿਹਾ ਤੁਸੀਂ ਗੱਲਬਾਤ ਕਰ ਲਓ। SOIL ਦੇ ਇਸ਼ੂ ਦੇ ਇੰਨੇ ਸਾਲ ਕੇਸ ਚੱਲੀ ਗਏ, ਹੁਣ ਵੀ ਕੋਰਟ ਦੇ ਜਾਣ ਤੋਂ ਸਰਕਾਰ ਨੇ ਕਿਹਾ ਦੋ ਪੱਖ ਗੱਲ ਕਰ ਲਓ। ਇਸ ਕਰਕੇ ਜਦੋਂ ਲੋਕ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ, ਕੋਰਟ ਦੀ ਵੀ ਗੱਲ ਕਰ ਰਹੀਆਂ ਨੇ, ਡਾਇਲੋਗ ਦੀ ਵੀ ਗੱਲ ਕਰ ਰਹੀਆਂ ਨੇ, ਪ੍ਰੋਟੈਸਟ ਦੀ ਗੱਲ ਵੀ ਕਰ ਰਹੀਆਂ ਨੇ, ਸੰਘਰਸ਼ ਨੂੰ ਤੇਜ਼ ਕਰਨ ਦੀ ਗੱਲ ਵੀ ਕਰ ਰਹੀਆਂ ਨੇ, ਇਹਨਾਂ 'ਚ ਨਾ ਕੋਈ ਕੰਟਰਡਿਕਸ਼ਨ ਹੈ। ਇਹ ਲੋਕਤੰਤਰ ਦੀ ਜਿਹੜੀ ਮੂਲ ਭਾਵਨਾ ਹੈ ਉਸੇ ਦੇ ਅਨੁਰੂਪ ਹੈਗੀ ਆ ਤੇ ਚੱਲਣੀ ਚਾਹੀਦੀ। ਠੀਕ ਹੈ ਡਾਕਟਰ ਗਰਗ, ਇਹਨਾਂ ਨੇ ਉਹ ਸਵਾਲ ਦੇ ਜਵਾਬ ਤਾਂ ਦਿੱਤੇ ਆ ਜਿਹੜੇ ਸਵਾਲ ਆ ਜਿਹੜੇ ਵਿਰੋਧੀਆਂ ਵੱਲੋਂ ਪੁੱਛੇ ਜਾ ਰਹੇ ਆ ਤੇ ਪਬਲਿਕ ਡੋਮੇਨ ਵਿੱਚ ਵੀ ਖੜੇ ਹੋਏ ਆ। ਡਾਕਟਰ ਗਰਗ, ਮੇਰਾ ਸਵਾਲ ਇਹ ਹੁਣ ਇਹ ਹੈਗਾ ਕਿ ਕੇਂਦਰ ਸਰਕਾਰ ਜਾਂ ਸੂਬਾ ਸਰਕਾਰਾਂ, ਸਰ ਉਹ ਕੁਛ ਤਾਂ ਸੋਚਦੀਆਂ ਪਈਆਂ ਹੋਣੀਆਂ ਨਾ, ਉਹਨਾਂ ਨੂੰ ਵੀ ਧਿਆਨ ਹੈਗਾ, ਡਾਇਲੋਗ ਬੰਦ ਤਾਂ ਹੋ ਨਹੀਂ ਸਕਦਾ ਡਾਕਟਰ ਗਰਗ, ਰਸਤਾ ਤਾਂ ਖੁੱਲ੍ਹਾ ਰੱਖਣਾ ਹੀ ਪੈਣਾ। ਕੇਂਦਰ ਸਰਕਾਰ ਜਾਂ ਸੂਬਾ ਸਰਕਾਰ ਇਸ ਵਕਤ ਕੀ ਸੋਚਦੀਆਂ ਹੋਣਗੀਆਂ, ਕੁਛ ਇਸ ਬਾਰੇ ਕਿਸਾਨ ਜਥੇਬੰਦੀਆਂ ਨੇ ਸੋਚਿਆ, ਉਹ ਵਿਚਾਰ ਕਰਦੀਆਂ ਪਈਆਂ ਵੀ ਉਹਨਾਂ ਵੱਲੋਂ ਕੋਈ ਪਹਿਲ ਹੋਊਗੀ ਫਿਰ ਅਸੀਂ ਅੱਗੇ ਵਧਾਂਗੇ, ਜਾਂ ਅਸੀਂ ਆਪਣੇ ਵੱਲੋਂ ਪਹਿਲ ਕਰੀਏ? ਡਾਕਟਰ ਗਰਗ, ਦੇਖੋ ਗੱਲ ਇਹ ਹੈ ਕਿ ਪੀ ਜੀ, ਜੇ ਅਸੀਂ ਐਜੀਟੇਸ਼ਨ ਦੇ ਐਂਗਲ ਤੋਂ, ਕੋਈ ਵੀ ਐਜੀਟੇਟਰ ਹੈ ਜਿਹੜਾ, ਮੈਂ ਸਾਰੀ ਉਮਰ ਐਜੀਟੇਟਰ ਰਿਹਾ ਆਪਦੇ ਡਾਕਟਰਾਂ ਦੀ ਜਥੇਬੰਦੀ ਦੇ ਵਿੱਚ,
जब सरकार बजिद हो जाती है कि असी ये करना नहीं, और कई बार वो सारे नॉर्म तोड़ दिया जो गुदारा जी ने गिनाते, मैं दोबारा नहीं गिनागा भी सारे नॉर्म तोड़ के ना तुसी सिलेक्ट कमेटी नूं भेजना है, ना तुसी जॉइंट पार्लीमेंट्री कमेटी नूं भेजना है, ना तुसी राज्यसभा दे विच वोटिंग करवाउणी। मैं कहना तुहाडी मेजोरिटी है फिर तुसी रौला क्यों पाउणे, तुसी दूजे दिन वोटिंग करा लो। तुसी इस गल दे उत्ते तकनीकी गल दे उत्ते अड़ गए कि जी तुसी वैल च बैठे हो सीट ते, अगले ने भी दिखाता भी सीट ते बैठा ने भी मंग करी है, जे सीट ते बैठे ने मंग करी है ते वो वोटिंग जे एक बंदा भी मंग करे वोटिंग जिहड़ी करवाउणी जरूरी हुंदी आ गिनती करके दसनी। सो ये नॉर्म सारे तोड़ते, इस तों अगे सरकार कित्थे चली, इस तों अगे सरकार इहदी जस्टिफिकेशन दे प्राइम मिनिस्टर तक आ गए कि जी बिल्कुल ठीक ने, बिल जमा ही परवाह ही नहीं कोई, थोड़ी तो असीं उह करदे आ। हुण जिहड़ा जिन्ना अखबारां दे विच आया है जिथे भी आ जिहनूं सद्दा पत्र कहिंदे ने, उह गुरदार साहिब दी ही गल, उह सद्दा पत्र थोड़ा उह कहिंदे तुहानूं समझ नहीं आई, असीं तुहानूं समझा दिंदे आ। ये भी इस तो अगली गल मैं ये कहना भी क्योंकि जिहड़ी पहल आ सरकार ने करी है ना सुनन दी, किसानां ने तो पहल करी ही नहीं, किसानां दे तां आपां पोलीटिकल रिप्रजेंटेटिव कह लो सारे समाज दी ने, उन्हां नूं जे उन्हां ने गल सुनी नहीं सरकार ने। हुण जे सरकार ने पहल करी कि असीं जिहड़े चुने हुए नुमाइंदे ने उन्हां नूं नहीं सुनदे ते फिर उह किसानां दी सुन लैण, इस करके पहल किसानां दी बजाय सरकार नूं करनी बनती है। घर दे विच इक जवाक रुस गया मन लो, क्योंकि सरकार तां मालक कहिंदी है ना अपने आप नूं, हालांकि लोकतंत्र चों मालक हुंदी नहीं, एक जवाक रुस गया उन्होंने माँ बाप फिर पूछना भी भाई तू रुसया क्यों है, इहदे बजाय कि वह आके कहे मेरी गल सुनो। ये दोहां गल्लां च बड़ा फर्क है। जे अज किसान अंदोलन ये कहिंदा, हालांकि अंदर पार्ले बहुत बिच हुंदे ने, इधर दे बंदे कहिंदे ने, उधर कहिंदे भी तुसीं भी करो तुसीं भी करो, बहुत चंगे बंदे हुंदे ने जिहड़े दोनों धिरां नूं नेड़े लिआउण दी कोशिश करदे ने, उहदे च दोनों धिरां सुन भी रहियां ने, इह च मैनूं नहीं लगदा भी ये नहीं सुनदियां होणगियां। पर सवाल ये है भी जिहड़े स्ट्रगल करन वाले बंदे ने जे उह जाके सरकार नूं कहिंदे साडी गल सुण लो ते सरकार को असीं सुण लैणा पहिलां खाली करके आओ। दूजे पासे जे सरकार कहिंदी है, जे सरकार ने गल सुणाउणी है आपजी पहिलां ये वायदा करके उन्हां नूं बुलावे कि आपां चर्चा करांगे, ये पक्की गल है आ लिखता भी जे साडा असीं कन्विंस हो गए तां असीं ये जो तुसीं चाहुंदे हो करांगे, उहदे च कोई बदलाव करांगे, जे ना करिया तां तुहानूं आपदा फिर भी उही अंदोलन करन दा अधिकार है, करी जाइओ फिर देखी जाऊगी। ये गल दो धिरी बराबर ते, अज ये गल ये नहीं है भी किसान वर्सस सरकार, अज दो धिरां ने, पूरे मुल्क का किसान खड़ा है, आंध्र प्रदेश भी होए ने, तेलंगाना च भी होए ने, किते थोड़े किते बहुते किते पहिना किते पिछों, पूरा मुल्क बॉयल कर रहा है। डट करके मैं एक सवाल तुहानूं होर दस्सां, डट करके मेरे को जिहड़े सवाल आउंदे सर मेरी कोशिश हुंदी उह सवालां नूं एड्रेस शुरू कीता जावे। डट करके मेरे को एक सवाल, मेरे को एक सवाल आया जिवें राजीव गुजारा साहब नूं मैं पुछिया किथे किथे एजिटेशन हो रहा, जिवें तुसीं भी दस रहे हो, वो उन्हां दा एक सवाल हैगा कहिंदे साडा मीडिया जां सोशल मीडिया ते सानू किते भी कोई चर्चा सुणनूं नहीं मिलदी भी पंजाब हरियाणा तों इलावा किते होर एजिटेशन हो रहा। डट करके सर उन्हां नूं की जवाब देवां मैं? देखो जिथों तक सवाल है भी सोशल मीडिया तो नहीं सुनता, वह जिन्हें नहीं देखना, जब बिजली आँदी है तो कबूतर अखा मीच ले तो फिर उन्हें तो दिखना नहीं है, उन्होंने नज़र आएगा नहीं कुछ भी। सो इन्होंने आपे अखा मीचिया नहीं आ रहा, जिहड़ा वड्डा मीडिया वह तो खबर दे नहीं रहा, उन्हें तो एक भी खबर एड्डा वड्डा पंजाब का अंदोलन हो, एक बिजली मर जाए उदों तो यह खबर लाउणियां शुरू कर देंगे ने, आ सुशांत के उत्ते किन्ने दिन खबर चलती रही, उहदे उल्ट ईवन आ रेप की खबर भी एक अद्धे दिन चली। सो जिहड़ी अज जिहड़ा साडा जिहनूं तुसीं मेन स्ट्रीम मीडिया कहिंदे हो, जिहनूं लोग देखदे ने जां जिन्हां नूं लोकां नूं दिखाया जांदा है, वह मीडिया बिल्कुल ना लोकतंत्र की गल करदा, ना मीडिया का आपदा फर्ज निभा रहा है, ना वह कानून के मुताबिक चल रहा है, वह धक्का कर रहा है। तो उहदा एक पक्का सबूत अज का कल जिहड़ियां सुप्रीम कोर्ट के चीफ जस्टिस साहब ने ऑब्जरवेशन दित्तियां ने मीडिया बारे जो तबलीगी वाली, वो अपने आप ही एक साबित हो जाती है। दूजी जिहड़ी महाराष्ट्र च फड़िया गया उहदी आप ही साबित हो जाती है, अरनब दा जिहड़ा सिस्टम है वी किवें टी आर पी वास्ते। सो मीडिया की जिहदी तुसीं गल करदे हो, जिहड़े तुहानूं वह सवाल करते हैं, वह सवाल करते हैं जिन्हां ने अखां मीचनियां ने, कहिंदे सानूं तां नज़र नहीं आउंदा जी, सानूं तां कोई दिसदा नहीं जी। एक लाइन दसूंगा मैं हुणी, अज ही मैनूं एक फोन आया कि जी तुसीं करोना ते बड़ा लिखदे हुंदे हो, मैं तां कहना भी करोना झूठ है होक्स है ते मैं तुहाडे नाल गल करनी है। मैं कहा भरा आपां पहलां भी कर चुके हां इहदे ते गल करना, जब तू कहना होक्स है मैं कहना होक्स नहीं, पहलां जे तू होक्स कह के भी तां होक्स ही है, मैं तां ना करनी है, तू कह भी आपां गल करके ये देखिए भी होक्स है या नहीं है, फिर तो ठीक है, तू तो फैसला कर ले भी होक्स है। हुण जद उहने फैसला कर लिया तां मौतां भी नहीं देखेगा, उहनूं मौतां नज़र नहीं आणगियां।
ਉਹ ਤਾਂ ਕਹੇਗਾ ਜੀ ਕਿਸਾਨਾਂ 'ਚ ਮੰਡੀ 'ਚ ਵੀ। ਸੋ ਇਸ ਕਰਕੇ ਜਿਹੜੇ ਮੀਡੀਆ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਮੈਂ ਇਹੀ ਕਹਿਣਾ ਉਹ ਲੋਕ ਬਣ ਕੇ ਕਿਸਾਨ ਅੰਦੋਲਨ ਨੂੰ ਨੈਗੇਟਿਵ ਪਾਸੇ ਲਿਜਾਣਾ ਚਾਹੁੰਦੇ ਨੇ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਾਊਂਗਾ। ਕੁੱਲ ਮਿਲਾ ਕੇ ਜਿਸ ਤਰੀਕੇ ਨਾਲ ਡਾਕਟਰ ਗਰਗ ਹਰਾ ਨੇ ਕਿਹਾ ਕਿ ਅੱਖਾਂ ਖੋਲ੍ਹਣ ਜ਼ਰੂਰਤ ਹੈ, ਕੀ ਹੈ ਅੱਖਾਂ ਖੋਲ੍ਹ ਕੇ ਸਾਨੂੰ ਸਵਾਲ ਵੀ ਕਰਨੇ ਪੈਣਗੇ, ਅਤੇ ਅੱਖਾਂ ਖੋਲ੍ਹ ਕੇ ਸਾਨੂੰ ਇਹ ਵੀ ਸਮਝਾਉਣਾ ਪਵੇਗਾ ਕਿ ਗੱਲਬਾਤ ਦਾ ਰਸਤਾ ਖੁੱਲ੍ਹਾ ਹੋਣਾ ਚਾਹੀਦਾ। ਜਦੋਂ ਅਸੀਂ ਇਹੋ ਜਿਹੀ ਭੂਮਿਕਾ ਦੇ ਵਿੱਚ ਖੜ੍ਹੇ ਹੋਵਾਂਗੇ, ਫਿਰ ਐਂ ਲੱਗਦਾ ਕਿ ਅਸੀਂ ਸਮਾਜ ਨੂੰ ਜੋੜਨ ਵਾਲੇ ਪਾਸੇ ਖੜ੍ਹੇ ਹੋਏ ਹਾਂ। ਜਦੋਂ ਅਸੀਂ ਸਿਰਫ ਇਹ ਸੋਚਦੇ ਹਾਂ ਕਿ ਅਸੀਂ ਸਮਾਜ ਨੂੰ ਤੋੜਨਾ, ਨਫ਼ਰਤ ਫੈਲਾਉਣੀ ਹੈ, ਤਾਂ ਫਿਰ ਅਸੀਂ ਅੱਗੇ ਸਵਾਲ ਨਹੀਂ ਕਰ ਸਕਦੇ ਕਿਸਾਨ ਅੰਦੋਲਨ ਤੋਂ ਅੱਗੇ ਕੀ ਹੋਵੇਗਾ। ਫਿਰ ਅਸੀਂ ਸਵਾਲ ਇਹ ਕਰ ਸਕਦੇ ਹਾਂ ਸਿਰਫ ਕਿਸਾਨ ਅੰਦੋਲਨ ਹੋਵੇਗਾ, ਕਿਸਾਨ ਅਤੇ ਸਰਕਾਰ ਦੇ ਵਿਚਾਲੇ ਲੜਾਈ ਹੋ ਰਹੀ ਹੈ, ਫਿਰ ਅਸੀਂ ਇਹੋ ਜਿਹੇ ਸਵਾਲ ਰੱਖਾਂਗੇ। ਪਰ ਅਸੀਂ ਸਵਾਲ ਇਸ ਕਰਕੇ ਰੱਖ ਰਹੇ ਹਾਂ ਅੱਗੇ ਕੀ ਹੋਵੇਗਾ, ਕਿਉਂਕਿ ਅੱਗੇ ਅਸੀਂ ਗੱਲਬਾਤ ਦਾ ਰਸਤਾ ਖੁੱਲ੍ਹਾ ਹੋਇਆ ਦੇਖਣਾ ਚਾਹੁੰਦੇ ਹਾਂ। ਬ੍ਰੇਕ ਤੋਂ ਵਾਪਸ ਆ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਕਿਸਾਨਾਂ ਨਾਲ ਸਰਕਾਰਾਂ ਦੀ ਗੱਲਬਾਤ ਟਰੈਕ 'ਤੇ ਕਿਵੇਂ ਚੜੇਗੀ? ਟਰੈਕ 'ਤੇ ਇਸ ਤਰੀਕੇ ਨਾਲ ਚੜੇਗੀ ਜਿਸ ਤਰੀਕੇ ਨਾਲ ਇਹ ਦੋਨੋਂ ਮਹਿਮਾਨ ਦੱਸ ਰਹੇ ਆ ਕਿ ਸਰਕਾਰ ਨੂੰ ਵੀ ਪਹਿਲ ਕਰਨੀ ਪਵੇਗੀ, ਸਰਕਾਰ ਨੂੰ ਦੱਸਣਾ ਪਵੇਗਾ ਕਿ ਅਸੀਂ ਕੀ ਚਾਹੁੰਦੇ ਹਾਂ, ਤੁਹਾਡੇ ਤੋਂ ਗੱਲਬਾਤ ਕੀ ਹੋਵੇਗੀ। ਅਰਜੀਤ ਗੁਜ਼ਾਰਾ ਸਾਹਿਬ, ਇੱਕ ਅਸੀਂ ਸਾਰੇ ਪੱਖ ਲੈ ਲਏ ਆ, ਇੱਕ ਯੁਗਿੰਦਰ ਯਾਦਵ ਜੀ ਵਾਰ ਵਾਰ ਆਰਟੀਕਲ ਵੀ ਲਿਖਦੇ ਪਏ ਆ ਲਗਾਤਾਰ, ਉਹਨਾਂ ਨੇ ਇੱਕ ਖੁੱਲ੍ਹੀ ਚਿੱਠੀ ਵੀ ਲਿਖ ਦਿੱਤੀ ਸੀ ਆ ਜਦੋਂ ਇਹ ਸਾਰਾ ਮਾਮਲਾ ਰਾਜ ਸਭਾ ਵਿੱਚ ਹੋਇਆ, ਉਹਨਾਂ ਨੇ ਆਪਦੇ ਮਿੱਤਰ ਨੂੰ ਸੰਬੋਧਨ ਕੀਤਾ ਸੀਗਾ, ਸਰ ਉਹ ਚਿੱਠੀ ਦਾ ਕੋਈ ਜਵਾਬ ਆਇਆ ਗੁਜ਼ਾਰਾ ਸਾਹਿਬ? ਸਰ ਮੇਰੀ ਜਾਣਕਾਰੀ ਦੇ ਮੁਤਾਬਿਕ ਜਵਾਬ ਨਹੀਂ ਆਇਆ, ਤੇ ਇਹ ਬੜੀ ਮਦਭਾਗੀ ਗੱਲ ਹੈ ਕਿ ਇੰਨੇ ਸੰਵੇਦਨਹੀਨਤਾ ਹੋ ਗਈ ਹੈ ਕਿ ਜਿਹੜੇ ਬੰਦੇ ਬਾਰੇ ਲੋਕਾਂ ਨੇ ਕਰਾਏ ਸੀ ਉਹ ਬੰਦੇ ਨੇ ਜਿਸ ਤਰ੍ਹਾਂ ਰਾਜ ਸਭਾ ਦੇ ਵਿੱਚ ਉਪ ਸਭਾਪਤੀ ਦੇ ਤੌਰ ਤੇ ਵਿਵਹਾਰ ਕੀਤਾ ਉਹ ਬਹੁਤ ਬਹੁਤ ਹੀ ਖਤਰਨਾਕ ਗੱਲ ਹੈ। ਸੰਵੇਦਨਹੀਨਤਾ ਰਾਜਨੀਤੀ ਦੇ ਸਰਕਾਰਾਂ ਦੇ ਪਟਲ ਤੋਂ ਉਤਰ ਕੇ ਵਿਅਕਤੀ ਤੱਕ ਥੋੜਾ ਜਿਹਾ ਗੁਰਦਾਰਾ ਸਾਹਿਬ ਥੋੜਾ ਜਿਹਾ ਮੈਂ ਰੋਕ ਰਿਹਾ, ਯਾਦਵ ਜੀ ਨੇ ਉਹਦੇ ਵਿੱਚ ਇੱਕ ਗੱਲ ਲਿਖੀ ਸੀਗੀ ਕਿ ਮੇਰੇ ਮੈਂ ਉਹਨਾਂ ਦਾ ਬਹੁਤ ਆਦਰ ਕਰਦਾ ਅਤੇ ਮੈਂ ਉਹਨਾਂ ਦੀ ਤਾਰੀਫ ਵਾਸਤੇ ਵੀ ਬਹੁਤ ਕੁਛ ਲਿਖਿਆ ਸੀ ਉਸ ਤੋਂ ਪਹਿਲਾਂ, ਉਹ ਮੈਂ ਚੀਜ਼ਾਂ ਵਾਪਸ ਲੈ ਰਿਹਾ ਕਹਿੰਦੇ ਅੱਜ। ਅਤੇ ਜਦੋਂ ਯੁਗਿੰਦਰ ਯਾਦਵ ਇਹ ਗੱਲਾਂ ਕਹਿ ਰਹੇ ਸੀਗੇ ਉਹ ਗੱਲਾਂ ਤੋਂ ਬਾਅਦ ਤੁਹਾਡੀ ਵੀ ਯੁਗਿੰਦਰ ਯਾਦਵ ਨਾਲ ਲਗਾਤਾਰ ਗੱਲ ਹੁੰਦੀ ਹੋਊਗੀ, ਅੱਜ ਯੁਗਿੰਦਰ ਯਾਦਵ ਕੀ ਸੋਚਦੇ ਪਏ ਆ ਉਸ ਸੰਦਰਭ ਵਿੱਚ? ਮੈਂ ਉਸ ਚਿੱਠੀ ਤੋਂ ਅੱਗੇ ਸਮਝਣਾ ਚਾਹੁੰਦਾ ਸਰ, ਉਸ ਤੋਂ ਬਾਅਦ ਕੀ ਸੋਚਿਆ ਉਹਨਾਂ ਨੇ? ਸਰ ਉਸ ਚਿੱਠੀ ਬਾਰੇ ਮੇਰੀ ਕੋਈ ਗੱਲ ਨਹੀਂ ਹੋਈ ਕਿਉਂਕਿ ਬਿਲਕੁਲ ਸਾਫ਼ ਹੈ ਜੀ ਯੁਗਿੰਦਰ ਨੇ ਲਿਖਿਆ ਹੈ ਤੇ ਜਿਹੜਾ ਉਹਨਾਂ ਦੇ ਮਨ 'ਚ ਵਿਚਾਰ ਸੀ, ਜਿਹੜਾ ਹੁਣ ਤੱਕ ਦਾ ਸੰਬੰਧ ਸੀ, ਜਿਹੜੀ ਅਪੇਕਸ਼ਾ ਸੀ, ਉਹ ਅਪੇਕਸ਼ਾ ਦੇ ਨਾ ਸਿਰਫ ਵਿਅਕਤੀ ਦੀ ਅਪੇਕਸ਼ਾ ਦੇ ਟੁੱਟਣ ਦਾ ਮਾਮਲਾ ਹੈ ਬਲਕਿ ਦੇਸ਼ ਤੇ ਸਮਾਜ ਦੇ ਪ੍ਰਤੀ ਜਿਹੜੇ ਉਪ ਸਭਾਪਤੀ ਨੇ ਉਹਨਾਂ ਦੀ ਕੀ ਰਾਏ ਸੀ, ਕੀ ਇਹਨਾਂ ਦਾ ਉਹਨਾਂ ਦਾ ਆਬਜ਼ਰਵੇਸ਼ਨ ਸੀ, ਉਹਦੇ ਟੁੱਟਣ ਦਾ ਮਾਮਲਾ ਹੈ। ਯੋਗਿੰਦਰ ਯਾਦਵ ਦੇ ਪ੍ਰਤੀ ਇੰਡੀਵਿਜੁਅਲੀ ਜੇ ਕੁਛ ਉਹਨਾਂ ਨੇ ਜੀ ਉਹਨਾਂ ਦੀ ਅਪੇਕਸ਼ਾ ਟੁੱਟੀ ਹੁੰਦੀ ਇਹ ਕੋਈ ਮੈਟਰ ਨਹੀਂ ਕਰਦੀ ਗੱਲ, ਪਰੰਤੂ ਸਮਾਜ ਦੇਸ਼ ਦੇ ਪ੍ਰਤੀ ਉਹ ਜਿਹੜੇ ਪਦ ਤੇ ਬੈਠੇ ਸੀ ਉਸ ਪਦ ਦੀ ਗਰਿਮਾ ਦੇ ਪ੍ਰਤੀ ਉਸ ਪਦ ਦੀ ਜਿਹੜੀ ਨਿਊਨਤਮ ਮਰਿਆਦਾ ਨੇ ਉਹਦੇ ਪ੍ਰਤੀ ਜਿਹੜਾ ਵਿਸ਼ਵਾਸ ਟੁੱਟਣ ਦੀ ਗੱਲ ਹੈ ਉਹ ਬਹਾਲ ਤਾਂ ਹੀ ਹੁੰਦਾ ਹੈ ਜੇ ਉਹ ਬੰਦਾ ਆਪਣੇ ਆਪ ਘੱਟੋ ਘੱਟ ਗਲਤੀ ਮੰਨਣ ਦੀ ਗੱਲ ਕਰੇ, ਘੱਟੋ ਘੱਟੋ ਕਵੇ ਕਿ ਹਾਂ ਮੈਂ ਗਲਤ ਕੀਤਾ ਹੈ, ਮੇਰੇ ਤੋਂ ਗਲਤ ਹੋ ਗਿਆ, ਉਹਦਾ ਪਛਤਾਪ ਕਰੇ। ਪਛਤਾਪ ਕੀ ਹੁੰਦਾ? ਉਹ ਕਵੇ ਠੀਕ ਹੈ ਮੈਂ ਆਪਣੀ ਪਦ ਹੀ ਛੱਡ ਰਿਹਾ, ਮਤਲਬ ਮੈਂ ਇਸ ਤੋਂ ਬਾਹਰ ਹੋ ਰਿਹਾ। ਗਾਂਧੀ ਇਸ ਦੇਸ਼ ਦੇ ਵਿੱਚ ਬਹੁਤ ਬੜੀ ਉਦਾਹਰਣ ਵੀ ਹੈ ਨਾ, ਬਾਰ ਬਾਰ ਉਹਨਾਂ ਨੇ ਪਛਤਾਪ ਕੀਤਾ, ਉਹਨਾਂ ਨੇ ਆਪਦੇ ਆਪਣਾ ਆਪਦੇ ਪਛਤਾਪ ਕੀਤਾ, ਹੋਰਾਂ ਦਾ ਵੀ ਕੀਤਾ, ਕਿੰਨੇ ਗੱਲਾਂ ਦੇ ਵਿੱਚ ਉਹ ਹੁੰਦਾ ਹੈ। ਤੇ ਜੇ ਉਹ ਨਹੀਂ ਕਰਦੇ ਤੇ ਯੋਗਿੰਦਰ ਯਾਦਵ ਦੀ ਰਾਏ ਬਦਲਣ ਦਾ ਕੋਈ ਆਈਡੀਆ ਨਹੀਂ ਨਾ, ਪਹਿਲਾਂ ਵੀ ਯੋਗਿੰਦਰ ਯਾਦਵ ਦੀ ਰਾਏ ਐਵੇਂ ਹਵਾ 'ਚ ਤਾਂ ਨਹੀਂ ਬਦਲ ਗਈ ਸੀ, ਤੇ ਇਕੱਲਾ ਯੋਗਿੰਦਰ ਯਾਦਵ ਦੀ ਚਿੱਠੀ ਦਾ ਮਤਲਬ ਇਕੱਲਾ ਯੋਗਿੰਦਰ ਯਾਦਵ ਨਹੀਂ, ਇਸ ਤਰ੍ਹਾਂ ਦੇ ਬਹੁਤ ਬੰਦੇ ਹੋਣੇ ਆ, ਕੁਝ ਹੋਣੇ ਜਿਹੜੇ ਵਿਅਕਤੀ ਤੌਰ ਤੇ ਜਾਣਦੇ ਹੋਣੇ, ਜਿਹੜੇ ਨਹੀਂ ਵੀ ਜਾਣਦੇ। ਮੰਨ ਲਓ ਮੈਂ ਹੈਗਾ, ਮੈਂ ਰਾਜ ਸਭਾ ਲੋਕ ਸਭਾ ਦੇ ਵਿੱਚ ਸਭਾਪਤੀ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਨਹੀਂ ਹੋਏਗਾ ਸਭਾਪਤੀ ਬਣਨ ਤੋਂ ਬਾਅਦ, ਉਹਦਾ ਫਰਜ਼ ਜਿਹੜਾ ਹੋਏਗਾ ਉਹ ਸਭਾਪਤੀ ਦਾ ਹੋਏਗਾ। ਇਹ ਜਿਹੜਾ ਜਿਹੜਾ ਸਾਨੂੰ ਪੜ੍ਹਾਇਆ ਗਿਆ, ਜਿਹੜਾ ਅਸੀਂ ਸਮਝਿਆ, ਇਸ ਤਰ੍ਹਾਂ ਦੀ ਅਸੀਂ ਅਪੇਕਸ਼ਾ ਕੀਤੀ, ਸਾਡਾ ਵੀ ਉਹ ਵਿਸ਼ਵਾਸ ਟੁੱਟਿਆ ਨਾ, ਹੁਣ ਵਿਸ਼ਵਾਸ ਕਿਵੇਂ ਬਹਾਲ ਹੋਏ ਇਸ ਸੰਸਥਾ ਦੇ ਪ੍ਰਤੀ? ਉਹ ਤਾਂ ਹੀ ਬਹਾਲ ਹੋ ਸਕਦਾ ਹੈ ਜੇ ਉਹਨੂੰ ਜਾ ਕੇ ਕਿਤੇ ਨਾ ਕਿਤੇ ਉਹ ਡੀਲ ਕਰਨ ਤੇ ਉਹਦਾ ਜਵਾਬ ਦੇਣ। ਠੀਕ ਹੈ ਗੁਰਦਾਰਾ ਸਾਹਿਬ, ਵੈਸੇ ਅਕਸਰ ਇਹੋ ਜਿਹੇ ਸਵਾਲ ਡਿਬੇਟ ਦਾ ਹਿੱਸਾ ਨਹੀਂ ਹੁੰਦੇ ਗੇ, ਪਰ ਮੈਂ ਚਾਹੁੰਦਾ ਕਿ ਇਕੱਲੀ ਇਕੱਲੀ ਚੀਜ਼ ਆ ਜਿਹੜੀਆਂ ਤੁਹਾਡੀਆਂ ਜਥੇਬੰਦੀਆਂ ਚੱਕ ਰਹੀਆਂ ਉਹ ਜਨਤਾ ਦੇ ਸਾਹਮਣੇ ਰੱਖੀਆਂ ਜਾਣ, ਅਤੇ ਤਾਂ ਹੀ ਉਹਨਾਂ ਨੂੰ ਸਮਝ ਆਵੇਗਾ ਕਿ ਤੁਸੀਂ ਕੀ ਕੋਸ਼ਿਸ਼ਾਂ ਕਰ ਰਹੇ ਹੋ ਲਿਖਤੀ ਪੱਧਰ 'ਤੇ, ਬੋਲਣ ਦੇ ਪੱਧਰ 'ਤੇ, ਅੰਦੋਲਨ ਦੇ ਪੱਧਰ 'ਤੇ, ਉਹ ਸਾਰਾ ਕੁਝ ਸ਼ੀਸ਼ੇ ਵਾਂਗੂ ਸਾਫ਼ ਹੋਣਾ ਚਾਹੀਦਾ। ਡਾਕਟਰ ਗਰਗ ਸਰ, ਜਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਦੇ ਨਾਲ ਸਾਡੀਆਂ ਸੰਵਿਧਾਨਕ ਸੰਸਥਾਵਾਂ 'ਤੇ ਵੀ ਸਵਾਲ ਚੁੱਕੇ ਜਾ ਰਹੇ ਹੈ, ਤੁਸੀਂ ਇੱਕ ਗੱਲ ਵਾਰ ਵਾਰ ਕਹਿੰਦੇ ਹੁੰਦੇ ਹੋ ਡਿਬੇਟ ਵਿੱਚ ਡਟ ਕਰਕੇ, ਫੈਡਰਲ ਸਟਰਕਚਰ ਦੇ ਲਈ ਜਿਹੜੀ ਇਹ ਅੰਦੋਲਨ ਹੈ, ਜਿਹੜੀ ਇਹ ਮੁਹਿੰਮ ਹੈ, ਉਹ ਬੜਾ ਚੰਗਾ ਸੰਕੇਤ ਹੈਗਾ, ਚੰਗਾ ਇਸ਼ਾਰਾ। ਡਟ ਕਰਕੇ ਹੁਣ ਇਸ ਅੰਦੋਲਨ ਦੇ ਵਿਚਾਲੇ ਫੈਡਰਲ ਸਟਰਕਚਰ ਦੀ ਜਿਹੜੀ ਮਜ਼ਬੂਤੀ ਵਾਲੀ ਗੱਲ ਹੈ ਸਰ, ਉਹ ਕਿੰਨੀ ਤੁਰਦੀ ਪਈ ਹੈ ਡਟ ਕਰਕੇ? ਕਿਉਂਕਿ ਇਹ ਮਨਫੀ ਹੋਈ ਪਈ ਹੈ ਸਰ, ਮਨਫੀ ਇਸ ਕਰਕੇ ਸਰ, ਮੈਂ ਇਸ ਕਰਕੇ ਮਨਫੀ ਕਹਿ ਰਿਹਾ, ਜਿਹੜੀਆਂ ਚਰਚਾਵਾਂ ਹੋ ਰਹੀਆਂ ਉਹਨਾਂ ਵਿੱਚੋਂ ਮਨਫੀ ਹੈ ਸਰ। ਦੇਖੋ ਗੱਲ ਇਹ ਹੈ ਕਿ ਪੀ ਜੀ ਵੀ ਇੰਨੀ ਮਨਫੀ ਨਹੀਂ ਹੈ,
ਤੇ ਉਹਦੇ ਚ ਪ੍ਰੇਮ ਚੰਦੂ ਮਾਜਰਾ ਜੀ, ਬਲਵਿੰਦਰ ਸਿੰਘ ਭੁੰਦੜ ਜੀ ਤੇ ਇਹ ਪਾਏ ਨੇ ਇਹਨਾਂ ਨੇ ਸੀਨੀਅਰ ਨੇਤਾ, ਕਿ ਅਸੀਂ ਦੇਸ਼ ਦੇ ਵੱਖ ਵੱਖ ਸੂਬਿਆਂ ਦੇ ਵਿੱਚੋਂ ਜਿਹੜੇ ਨੇਤਾ ਨੇ ਵਿਰੋਧੀ ਪਾਰਟੀਆਂ ਦੇ, ਅਸੀਂ ਉਹਨਾਂ ਦੀ ਕਾਨਫਰੰਸ ਕਰਾਂਗੇ। ਉਹ ਕਿੰਨੀ ਹੁੰਦੀ ਹੈ ਕਿੰਨੀ ਨਹੀਂ ਹੁੰਦੀ ਕਰਦੇ, ਪਰ ਉਦੋਂ ਪਿੱਛੇ ਨਹੀਂ ਹਟਿਆ ਹੋਏ, ਚਾਹੇ ਉਹ ਕੋਈ ਉਹਨੂੰ ਮਜਬੂਰੀ ਕਹੇ ਕੁਛ ਕਹੇ। ਕਿਉਂਕਿ ਜਿਹੜੀ ਫੈਡਰਲਿਜ਼ਮ ਦੀ ਗੱਲ ਕਰਨੀ ਹੈ, ਉਹ ਫੈਡਰਲਿਜ਼ਮ ਦੀ ਗੱਲ ਕੇਵਲ ਪੋਲੀਟੀਕਲ ਪਾਰਟੀਆਂ ਕਰ ਸਕਦੀਆਂ ਨੇ। ਕਿਸਾਨਾਂ ਨੇ ਇੱਕ ਪੋਜ਼ਿਟਿਵ ਗੱਲ ਇਹ ਕਰੀ ਹੈ, ਪੋਲੀਟੀਕਲ ਪਾਰਟੀਆਂ ਆਪਦੀਆਂ ਰੋਟੀਆਂ ਜੋ ਮਰਜ਼ੀ ਸੇਕੀ ਜਾਣ, ਪਰ ਉਸ ਕੰਟਰੋਵਰਸੀ 'ਚੋਂ ਪਏ ਨਹੀਂ, ਉਹ ਆਪਣੀ ਸਟਰਗਲ 'ਤੇ ਪਏ ਨੇ, ਇੱਕ ਗੱਲ। ਦੂਜੀ ਗੱਲ ਜਿਹੜੀ ਤੁਸੀਂ ਆਪਾਂ ਕਹਿੰਦੇ ਨਾ ਵਾਰ ਵਾਰ, ਜੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਇਹ ਕਹਿੰਦੇ ਨੇ ਕਿ ਇਹਨਾਂ ਨੂੰ ਪੋਲੀਟੀਕਲ ਪਾਰਟੀਆਂ ਚੁੱਕ ਕੇ ਲਿਆਈਆਂ ਨੇ, ਗੁੰਮਰਾਹ ਕਰ ਰਹੀਆਂ ਨੇ ਕਿਸਾਨਾਂ ਨੂੰ, ਮਤਲਬ ਇਸ ਤੋਂ ਵੱਡੀ ਕੋਈ ਤੁਹੀਨ ਹੋ ਸਕਦੀ ਹੈ ਮਰੀ ਇੰਨੇ ਸਿਆਣੀ ਲੀਡਰਸ਼ਿਪ ਦੀ? ਪੂਰੇ ਹਿੰਦੁਸਤਾਨ ਦੀ ਲੀਡਰਸ਼ਿਪ ਹੈ, ਪੂਰੇ ਭਾਰਤ ਦੀ, ਜਿਹਦੀ ਤੁਸੀਂ ਕਹਿੰਦੇ ਵੀ ਇਹ ਪਤਾ ਨਹੀਂ ਚੁੱਕ ਚਾ ਕੇ ਖੜੀ ਜਾਂਦੇ ਨੇ। ਪੋਲੀਟੀਕਲ ਪਾਰਟੀਆਂ ਤਾਂ ਬਹੁਤ ਸਾਰੀ ਲੀਡਰਸ਼ਿਪ ਨਾ ਜਿਹੜੀ ਇਹ ਕਿਸਾਨ ਜਥੇਬੰਦੀਆਂ ਚਲਾ ਰਹੀਆਂ ਨੇ, ਇਹਦੇ ਮੇਚ ਦੀ ਨਹੀਂ ਹੈ। ਮੈਂ ਕਹਿਣ ਨੂੰ ਤਿਆਰ ਹਾਂ ਇਸ ਗੱਲ 'ਚ, ਕਿਉਂਕਿ ਉਹ ਤਾਂ ਜਿੱਦਾਂ ਦਾ ਬਿਹੇਵ ਕਰਦੀਆਂ ਨੇ ਆਪਦੀ ਉਹਦੇ ਵਿੱਚ ਆਪਣੇ ਸਦਨਾਂ ਦੇ ਵਿੱਚ ਅਤੇ ਜਾਂ ਬਾਹਰ, ਉਹਦਾ ਪਤਾ ਲੱਗ ਜਾਂਦਾ। ਸੋ ਇਹ ਇਸ਼ੂ ਜਿਹੜਾ ਹੈ, ਜਦ ਇੱਕ ਪਾਰਟੀ ਜਿਹੜੀ ਰਾਜ ਕਰ ਰਹੀ ਪਾਰਟੀ ਹੈ ਉਹ ਜਲੂਸ ਕੱਢ ਰਹੀ ਹੈ ਵੀ ਨਹੀਂ ਇਹ ਬਿੱਲ ਠੀਕ ਨੇ, ਉਹਨਾਂ ਦੇ ਮੰਤਰੀ ਇੱਥੇ ਆ ਕੇ ਕਹਿੰਦੇ ਨੇ ਬਿੱਲ ਠੀਕ ਨੇ, ਹਰਜੀਤ ਪੁਰੀ ਜੀ ਕਹਿ ਗਏ, ਸੋਮ ਪ੍ਰਕਾਸ਼ ਜੀ ਕਹਿ ਰਹੇ ਨੇ, ਜੇ ਪ੍ਰਧਾਨ ਮੰਤਰੀ ਖੁਦ ਸਭ ਤੋਂ ਵੱਡਾ ਰੰਗ ਦਾ ਜੱਕਾ ਜੀ ਨੂੰ ਕਹਿੰਦੇ ਆਪਾਂ ਵੀ ਸਭ ਤੋਂ ਵੱਡਾ ਕਾਰਡ ਅਗਲੇ ਨੇ ਲਾਤਾ ਵੀ ਨਹੀਂ ਬਿੱਲ ਠੀਕ ਨੇ, ਤੁਹਾਨੂੰ ਗੁੰਮਰਾਹ ਕਰਿਆ ਜਾ ਰਿਹਾ ਹੈ, ਤਾਂ ਇਹ ਤੋਂ ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹ ਕਿਸ ਪਾਸੇ ਜਾਣ, ਕਿਸਾਨ ਕੀ ਗਲਤ ਸੋਚਣ, ਕੀ ਉਹ ਇਹ ਸੋਚਦਾ ਨਾ ਵੀ ਹਾਂ ਹਾਂ ਸਾਡੀ ਕੋਈ 5% ਵੀ ਮੰਨੀ ਜਾਊਗੀ? ਇਹਦੇ ਵਿੱਚ ਇਹ ਲੋੜ ਨਹੀਂ ਹੈ। ਅੱਜ ਦੇਸ਼ ਦੇ ਵਾਸਤੇ ਜ਼ਰੂਰੀ ਹੈ ਕਿ ਦੋਨੇ ਧਿਰਾਂ ਨੇੜੇ ਤਾਂ ਆਉਣਗੀਆਂ ਜੇ ਨੇੜੇ ਆਉਣ ਦਾ ਕੋਈ ਤਰੀਕਾ ਬਣਾਉਂਗੇ। ਮੈਂ ਸਰਜਣ ਹਾਂ, ਮੈਂ ਇੱਕ ਪਾਸੇ ਨੂੰ ਫੜ ਕੇ ਕਦੇ ਵੀ ਟਾਂਕੇ ਨਹੀਂ ਲਾ ਸਕਦਾ, ਇੱਕ ਪਾਸੇ ਸੂਈ ਪਾਉਣਾ ਅਤੇ ਦੂਜੇ ਪਾਸੇ ਉਹਨਾਂ ਖਿੱਚ ਕੇ ਡਟਗਰ ਸਰ ਤਰੀਕਾ ਕੀ ਹੈ? ਤਰੀਕਾ ਤਾਂ ਇਹ ਹੁੰਦਾ ਨਾ ਕਿ ਕੋਈ ਮੀਡੀਆ ਦਾ ਵੱਡਾ ਜਿਹੜਾ ਮੰਚ ਹੈਗਾ ਉਹ ਆਪਸ ਵਿੱਚ ਇਹਨਾਂ ਦੀ ਗੱਲਬਾਤ ਕਰਾ ਦੇਵੇ, ਜਾਂ ਕੋਈ ਤਰੀਕਾ ਇਹ ਹੁੰਦਾ ਕੋਈ ਵੱਡਾ ਸਿਆਸੀ ਲੀਡਰ ਵਿੱਚ ਪੈ ਜਾਵੇ, ਜਾਂ ਤਰੀਕਾ ਇਹ ਹੁੰਦਾ ਕਿ ਕਿਸਾਨ ਜਥੇਬੰਦੀਆਂ ਦਾ ਇੱਕ ਕਮੇਟੀ ਬਣ ਕੇ ਅਤੇ ਉੱਧਰੋਂ ਸਰਕਾਰ ਵੱਲੋਂ ਕੋਈ ਇੱਕ ਕਮੇਟੀ ਜੀ ਬਣ ਕੇ ਉਹਨਾਂ ਵਿੱਚ ਆਪਸ ਵਿੱਚ ਗੱਲਬਾਤ ਹੋਵੇ, ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਉੱਪਰਲੇ ਪੱਧਰ 'ਤੇ ਹੋਵੇ। ਸਰ ਤਰੀਕਾ ਹੈ ਕਿ ਡਟ ਗਰਕ? ਹਾਂਜੀ, ਨਹੀਂ ਨਹੀਂ ਤਰੀਕੇ ਚੱਲ ਰਹੇ ਨੇ, ਮੇਰੇ ਹਿਸਾਬ ਨਾਲ ਤਾਂ ਕੋਸ਼ਿਸ਼ਾਂ ਵੀ ਕਰੀਆਂ ਜਾ ਰਹੀਆਂ ਨੇ ਪੋਲੀਟੀਕਲ ਪਾਰਟੀਆਂ ਵੱਲੋਂ ਵੀ, ਈਵਨ ਜਿਹੜੇ ਇੰਡੀਪੈਂਡੈਂਟ ਲੋਕ ਨੇ ਜਿਹੜੇ ਦੋਨਾਂ ਧਿਰਾਂ ਨੂੰ ਹੀ ਨੇੜੇ ਦੇ ਆ ਕੇ ਕੋਈ ਹੱਲ ਚਾਹੁੰਦੇ ਨੇ ਉਹ ਕੋਸ਼ਿਸ਼ਾਂ ਕਰ ਰਹੇ ਨੇ। ਇਹ ਹੁਣ ਇਹ ਡਿਪੈਂਡ ਕਰਦਾ ਜਿਹੜੀ ਕਿਸਾਨੀ ਦਾ, ਜਿਵੇਂ ਇੱਥੇ ਕਿਸਾਨ ਭਵਨ 'ਚ ਮੀਟਿੰਗ ਹੋਈ ਹੈ ਅਤੇ ਜੋ ਮੈਨੂੰ ਪਤਾ ਲੱਗਿਆ ਬਾਹਰ, ਕਿਉਂਕਿ ਮੈਂ ਤਾਂ ਉਹਦੇ 'ਚ ਜਾਂਦਾ ਨਹੀਂ ਹਾਂ ਜਾਂ ਨਾ ਮੇਰੇ ਨਾਲ ਕੋਈ ਕੰਟੈਕਟ ਹੈ ਉਹਨਾਂ ਦਾ, ਅਤੇ ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਮਾੜਾ ਮੋਟਾ ਕਿਸੇ ਨਾਲ ਮਤਭੇਦ ਕੋਈ ਕਰਾਇਆ ਵੀ ਜਾਣ ਦੀ ਕੋਸ਼ਿਸ਼ ਕਰੀ ਜਾਏ ਸੀ ਗੀਤਕਾਰਾਂ ਨਾਲ ਹੋਰਾਂ ਨਾਲ, ਉਹਨੂੰ ਵੀ ਰਿਜ਼ੋਲਵ ਕਰਿਆ। ਉਹਦੇ ਵਿੱਚ ਵੀ ਉਹਨਾਂ ਨੇ ਜਦ ਰਿਜੈਕਟ ਕਰੀਏ ਕੋਈ ਚਿੱਠੀ ਜਿਹਦੀ ਗੱਲ ਤੁਸੀਂ ਕਰਦੇ ਹੋ, ਉਹਦੇ 'ਚ ਵੀ ਬੜਾ ਕਹਿੰਦੇ ਬੜੇ ਰੈਸ਼ਨਲ ਡਿਸਕਸ ਕਰਕੇ ਕਰੀਏ, ਉਹ ਐਂ ਨਹੀਂ ਹੈ ਵੀ ਕਰ ਦਿਓ ਆਪਾਂ ਨਹੀਂ ਜਾਣਾ, ਐਂ ਨਹੀਂ ਕਿਹਾ। ਠੀਕ ਹੈ ਸਰ, ਉਹਦੇ ਵਿੱਚੋਂ ਕਿਤੇ ਇਹ ਜਿਵੇਂ ਮੈਨੂੰ ਪਤਾ ਲੱਗਿਆ ਕਿਤੇ ਇਹ ਭਾਵਨਾ ਨਹੀਂ ਸੀ ਵੀ ਅਸੀਂ ਸਰਕਾਰ ਨਾਲ ਗੱਲ ਨਹੀਂ ਕਰਨੀ। ਉਹਨਾਂ ਨੇ ਦਰਵਾਜ਼ੇ ਖੁੱਲ੍ਹੇ ਰੱਖੇ ਆ, ਉਹਨਾਂ ਨੇ ਕਿਹਾ ਵੀ ਅਸੀਂ ਖੇਤੀਬਾੜੀ ਮੰਤਰੀ ਨਾਲ ਗੱਲ ਕਰਾਂਗੇ। ਰਾਜੀਵ ਗੁਜ਼ਾਰਾ ਸਾਹਿਬ, ਲਾਸਟ ਕਮੈਂਟ ਚਾਹੀਦਾ ਸਰ, ਸੰਖੇਪ ਵਿੱਚ, ਸੰਖੇਪ ਵਿੱਚ ਸਰ, ਇਹ ਮੈਨੂੰ ਤੁਹਾਡੇ ਤੋਂ ਜਵਾਬ ਚਾਹੀਦਾ ਸਰ, ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ, ਛੋਟਾ ਜਿਹਾ ਜਵਾਬ ਚਾਹੀਦਾ ਗੁਜ਼ਾਰਾ ਸਾਹਿਬ। ਸਰ ਮੈਂ ਤੁਹਾਡੇ ਛੋਟੇ ਜਵਾਬ ਦਾ ਜਿਹੜਾ ਆਗ੍ਰਹਿ, ਇਹ ਤੋਂ ਥੋੜਾ ਜਿਹਾ ਇੱਕ ਸੈਂਟੈਂਸ ਲੰਬਾ ਕਰਨਾ ਚਾਹੁੰਦਾ। ਅਸਲ 'ਚ ਰੋਲਾ ਕੀ ਹੈ, ਇਹ ਸਰਕਾਰ ਨੂੰ ਆਦਤ ਪੈ ਗਈ ਕਿ ਵੀ ਅਸੀਂ ਜੋ ਮਰਜ਼ੀ ਕਾਨੂੰਨ ਪਾਸ ਕਰ ਦਈਏ, ਲੋਕਾਂ ਦੇ ਹਿੱਤਾਂ ਦੇ ਖਿਲਾਫ ਹੋਏ, ਲੋਕਾਂ ਨੂੰ 6 ਮਹੀਨੇ ਸਾਲ ਤੱਕ ਬੰਧਕ ਬਣਾ ਦਈਏ ਤੇ ਕੋਈ ਗੱਲ ਨਹੀਂ ਕਰੇਗਾ, ਕੋਈ ਬੋਲ ਨਹੀਂ ਸਕੇਗਾ। ਇਹ ਆਦਤ ਪਈ ਇਹਨਾਂ ਨੂੰ ਕਸ਼ਮੀਰ ਦੇ ਬਾਰੇ ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ ਉੱਥੋਂ, ਉਸ ਤੋਂ ਬਾਅਦ ਜਿਵੇਂ CAA ਲੈ ਕੇ ਆਏ ਉਸੇ ਆਦਤ ਦੇ ਮੁਤਾਬਿਕ, ਉਸੇ ਏਜੰਡੇ ਦੇ ਮੁਤਾਬਿਕ ਇਹਨਾਂ ਨੇ ਇਹ ਕਾਨੂੰਨ ਲਿਆਏ। ਪਰ ਇਹ ਕਾਨੂੰਨ ਦੇ ਵਿੱਚ ਇਹਨਾਂ ਨੇ ਸੋਚਿਆ ਹੀ ਨਹੀਂ ਕਿ ਹੁਣ ਪੂਰੇ ਦੇਸ਼ ਦੇ ਵਿੱਚ ਉਹ ਹੈ, ਤੇ ਨਾਲੇ ਦੂਜਾ ਤੁਸੀਂ ਪੋਲਰਾਈਜ਼ ਨਹੀਂ ਕਰ ਸਕੋਗੇ। ਉਹ ਅੱਗੇ ਕੀ ਕੀਤਾ, ਇਹ ਕਸ਼ਮੀਰੀਆਂ ਦਾ ਮਾਮਲਾ ਹੈ, ਇਹ ਤਾਂ ਜੀ ਮੁਸਲਿਮ ਦਾ ਮਾਮਲਾ ਹੈ, ਇਹ ਪੋਲਰਾਈਜ਼ ਕਰਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ, ਐਜੀਟੇਸ਼ਨ ਬਹੁਤ ਵੱਡੇ ਉਦੋਂ ਵੀ ਹੋਏ, ਪਰੰਤੂ ਐਤਕੀ ਇਹਨਾਂ ਨੇ ਕਿਸਾਨ ਜਿਹੜਾ ਪੂਰੇ ਦੇਸ਼ ਦੇ ਫੈਲਿਆ ਤੇ ਉਹਦੀ ਗੱਲ ਕੀਤੀ ਹੈ, ਤੇ ਉਹੀ ਜਿਹੜਾ ਤਰੀਕਾ ਸੀ। ਕਿਸਾਨ ਬੇਸਿਕਲੀ ਸਿਰਫ ਆਪਦੀ ਮੰਗ ਨਹੀਂ ਕਰ ਰਹੇ, ਕਿਸਾਨਾਂ ਦਾ ਅੰਦੋਲਨ ਦਾ ਇੱਕ ਪੋਜ਼ਿਟਿਵ ਪੱਖ ਇਹ ਵੀ ਹੈ ਕਿ ਸਰਕਾਰ ਨੂੰ ਜਿਹੜੇ ਰਾਹ ਸਰਕਾਰ ਪੈ ਗਈ ਸੀ ਤੇ ਉਹ ਲੋਕ ਅਲੋਕਤਾਂਤਰਿਕ ਸੀਗਾ, ਲੋਕਾਂ ਦੇ ਹਿੱਤਾਂ ਦੇ ਖਿਲਾਫ ਸੀ, ਆਪਦੀ ਇੱਥੋਂ ਦੀ ਜਿਹੜੀ ਜਨਤਾ ਹੈ ਉਹਦੇ ਖਿਲਾਫ ਸੀ, ਉਹਨੂੰ ਵੀ ਠੱਲ ਪਾ ਰਹੇ ਨੇ ਕਿਸਾਨ ਅੰਦੋਲਨ, ਉਹ ਵੀ ਸਰਕਾਰ ਨੂੰ ਦੱਸ ਰਹੇ ਨੇ ਕਿ ਤੁਸੀਂ ਬੰਦੇ ਬਣੋ, ਲੋਕਤਾਂਤਰਿਕ ਪ੍ਰਕਿਰਿਆ ਦੇ ਵਿੱਚ ਲੋਕਾਂ ਦੀ ਸੁਣ ਕੇ ਗੱਲ ਕਰੋ। ਠੀਕ ਹੈ, ਇਹ ਗੱਲ ਉਹ ਕਹਿ ਰਹੇ ਨੇ, ਇਹਦਾ ਮਹੱਤਵ ਇੱਥੇ ਵੇਖਣਾ ਚਾਹੀਦਾ। ਤੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਕੋਸ਼ਿਸ਼ ਕੀ ਹੋ ਰਹੀ ਹੈ, ਰੋਜ਼ ਇੱਕ ਤਾਂ ਕੋਸ਼ਿਸ਼ ਹੋ ਰਹੀ ਹੈ, ਸਵਾਲ ਪੁੱਛੇ ਜਾ ਰਹੇ ਨੇ, ਇਹਨਾਂ ਦੇ ਜਵਾਬ ਦਿਓ, ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਗੱਲ ਕਿਉਂ ਨਹੀਂ ਕੀਤੀ, ਹੁਣ ਗੱਲ ਕਰ ਲਓ। ਜਿਹੜਾ ਰੋਜ਼ ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਕੋਈ ਬੰਦਾ ਚਿੱਠੀ ਲਿਖੇ ਤੇ ਅਪੀਲ ਕਰੇ ਕਿ ਤੁਸੀਂ ਗੱਲ ਕਰ ਲਓ, ਜਿੰਨੇ ਐਜੂਕੇਸ਼ਨ ਦੇ ਵਿੱਚ ਮੁਹਾਵਰਾ ਹੈ, ਜਿੰਨੇ
ਉਹ ਇਹ ਕਦੋਂ ਕਹਿੰਦੇ ਨੇ ਕਿ ਅਸੀਂ ਤੁਸੀਂ ਸਾਡੇ ਨਾਲ ਗੱਲ ਨਾ ਕਰੋ, ਸਿੰਪਲ ਕਾਨੂੰਨ ਵਾਪਸ ਲੈ ਲਓ। ਚਲੋ ਉਹ ਕਹਿੰਦੇ ਵੀ ਤੁਸੀਂ ਗੱਲ ਕਰੋ, ਠੀਕ ਹੈ, ਅਸੀਂ ਤੁਹਾਨੂੰ ਕਨਵਿੰਸ ਕਰਾਂਗੇ ਤੁਸੀਂ ਗੱਲ। ਠੀਕ ਠੀਕ ਹੈ ਸਰ, ਮੈਂ ਵਕਤ ਨਹੀਂ ਹੁਣ ਆਪਣਾ ਗੁਜ਼ਾਰਾ ਸਾਹਿਬ, ਮੈਂ ਹੋਰ ਵੀ ਤੁਹਾਡੇ ਤੋਂ ਸਵਾਲ ਲੈਣਾ ਚਾਹੁੰਦਾ ਸੀ ਪਰ ਵਕਤ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਧੰਨਵਾਦ ਗੁਜ਼ਾਰਾ ਸਾਹਿਬ ਤੁਹਾਡਾ, ਡਾਟਾ ਗਰਗ ਸਰ ਤੁਹਾਡਾ ਵੀ ਬਹੁਤ ਧੰਨਵਾਦ। ਕੁੱਲ ਮਿਲਾ ਕੇ ਜਿਹੜੇ ਦੋਨੋਂ ਮਹਿਮਾਨਾਂ ਨੇ ਬਹੁਤ ਤਰਕ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਭ ਦੇ ਵਿਚਾਲੇ ਕਿਸਾਨ ਦਾ ਪੱਖ ਵੱਡਾ ਹੈ, ਉਸ ਕਿਸਾਨ ਦੇ ਪੱਖ ਦੇ ਨਾਲ ਸਰਕਾਰਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਸੁਣਨਾ ਚਾਹੀਦਾ। ਪਰ ਸਰਕਾਰ ਦੇ ਲਈ ਵੀ ਇੱਕ ਬਹੁਤ ਵੱਡੀ ਦਿੱਕਤ ਹੈ, ਉਹ ਦਿੱਕਤ ਇਹ ਹੈਗੀ ਹੈ ਕਿ ਅੰਦੋਲਨ ਸੋਸ਼ਲ ਮੀਡੀਆ 'ਤੇ ਨਹੀਂ ਲੜਿਆ ਜਾ ਰਿਹਾ, ਟਵਿੱਟਰ 'ਤੇ ਫੇਸਬੁੱਕ 'ਤੇ ਨਹੀਂ ਲੜਿਆ ਜਾ ਰਿਹਾ, ਗਰਾਊਂਡ 'ਤੇ ਲੜਿਆ ਜਾ ਰਿਹਾ। ਅਤੇ ਪੋਲਰਾਈਜੇਸ਼ਨ ਵਾਲੀ ਗੱਲ ਜਿਹੜੀ ਅਖੀਰ ਦੇ ਵਿੱਚ ਆਈ ਹੈ, ਉਸ ਦੇ ਲਈ ਵੀ ਸਰਕਾਰ ਦੇ ਲਈ ਮੁਸ਼ਕਲ ਖੜੀ ਹੋਈ ਪਈ ਹੈ ਕਿ ਇਸ ਅੰਦੋਲਨ ਦੇ ਵਿਚਾਲੇ ਅਸੀਂ ਕੀ ਕਰੀਏ, ਕਿਉਂਕਿ ਉਦੋਂ ਜਿਹੜੀਆਂ ਨੀਤੀਆਂ ਹੁੰਦੀਆਂ, ਸਿਆਸੀ ਨੀਤੀਆਂ, ਉਹ ਕਾਮਯਾਬ ਨਹੀਂ ਹੋ ਪਾ ਰਹੀਆਂ। ਇੱਕ ਹੋਰ ਚੀਜ਼ ਹੈ ਇਸ ਅੰਦੋਲਨ ਦੀ, ਉਹ ਖੂਬਸੂਰਤੀ ਹੈ ਕਿ ਇਸ ਅੰਦੋਲਨ ਵਿੱਚ ਕੋਈ ਇਹੋ ਜਿਹੀ ਸ਼ਰਾਰਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਾਂ ਨਹੀਂ ਕਰਵਾਈ ਜਾ ਰਹੀ, ਜਾਂ ਹੋਣ ਨਹੀਂ ਰਹੀ, ਜਾਂ ਲੀਡਰਸ਼ਿਪ ਇੰਨੀ ਸਿਆਣੀ ਹੈਗੀ ਹੈ, ਇਸ ਕਰਕੇ ਵੀ ਸਰਕਾਰ ਲਈ ਮੁਸ਼ਕਲ ਹੈਗਾ। ਪਰ ਕੁੱਲ ਮਿਲਾ ਕੇ ਇਸ ਮੁਸ਼ਕਲਾਂ ਦੇ ਵਿਚਾਲੇ ਅੰਦੋਲਨ ਜਿਹੜਾ ਆਪਦੇ ਰਾਹ 'ਤੇ ਖੜ੍ਹਾ, ਅਤੇ ਕੇਂਦਰ ਸਰਕਾਰ ਜਾਂ ਸੂਬਾ ਸਰਕਾਰ ਇਹਨਾਂ ਰਾਹਾਂ ਦੇ ਵਿਚਾਲੇ ਕਿਹੜਾ ਰਾਹ ਖੋਜਦੀ ਹੈ, ਅਸੀਂ ਤਾਂ ਉਸੇ ਦਾ ਇੰਤਜ਼ਾਰ ਕਰ ਰਹੇ, ਕਿਉਂਕਿ ਅਸੀਂ ਚਾਹੁੰਦੇ ਹਾਂ ਦੋਨਾਂ ਧਿਰਾਂ ਵਿੱਚ ਗੱਲਬਾਤ ਹੋਵੇ, ਉਹ ਗੱਲਬਾਤ ਜਿਹੜੀ ਹੁੰਦੀ ਹੈ ਟੇਬਲ ਟਾਕ ਹੋਵੇ, ਅਸੀਂ ਤੁਹਾਡੇ ਅੱਗੇ ਰੱਖੀਏ ਅਤੇ ਬਿਟਵੀਨ ਦੀ ਲਾਈਨਸ ਸਮਝਣ ਦੀ ਕੋਸ਼ਿਸ਼ ਕਰੀਏ ਅੱਗੇ ਕੀ ਹੋਵੇਗਾ। ਬਹੁਤ ਧੰਨਵਾਦ।